हेलो नमस्कार सत श्री अकाल तुहाडा सारे दर्शकों का बहुत बहुत स्वागत है। मैं हाँ तेजवीर सिंह और तुसीं वेखण जा रहे हो प्रोग्राम हैलो ग्लोबल पंजाब। साडे कैनेडा और अमेरिका के सारे दर्शकों का बहुत बहुत स्वागत है। कैनेडा दे विच सानू चैनल पंजाबी और अमेरिका दे विच सानू ग्लोबल पंजाब टीवी उत्ते इस वक्त लाइव देखा जा रहा है। साडा ए 5 डेज़ का शो हुंदा है मंडे टू फ्राइडे। आई होप कि तुहाडा सारा वीकेंड बड़ा अच्छा रहा होगा, बड़ा चंगा रहा होगा। असीं मंडे तो लैके फ्राइडे तक ये प्रोग्राम लगातार तुहाडे लई एक घंटा लाइव कॉल इन शो करते हाँ, जिहदे तुहाडियां वक्क वक्क पंजाब या इंडियन जिहड़े इशूज़ ने साडे उन्हां दे तुहाडी गलबात की जाती है। मैं दस दिया कि इस प्रोग्राम के मुख होस्ट कंवर संधू ने और वह बीते दो एक हफ्ते तो गैर हाजिर ने इस प्रोग्राम चो, करीब एक हफ्ते बाद दोबारा वापस आ के तुहाडे नाल फिर इस प्रोग्राम लगातार शुरू करनगे और तुसीं उन्हां नाल सीधी गलबात कर पाओगे। पर उन्हां दी गैर हाजिरी दे विच असीं क्रमवार 3 दिन ते 2 दिन इत्थों टोरंटो और वैनकूवर स्टूडियो जो प्रोग्राम तुहाडे वास्ते पेश कर रहे हैं। अज असी एक बड़े अहम विषय के उत्ते गलबात करनी है। जिस तरह मैं पहला दस्या कि वीकेंड के उत्ते तुहाडियां बहुत सारी एक्टिविटीज़ रही होणगियां, इस वीकेंड के उत्ते बड़ा अहम एक रैली हुई है जी, आम आदमी पार्टी की रैली। आम आदमी पार्टी बारे इस चैनल पर बड़ी गल हो चुकी है पहला भी, क्योंकि जो HS फूलका कैनेडा पहुँचे असी उन्होंने सीधी पहली इंटरव्यू अपनी इतने इस चैनल जरिए तुम उन्होंने गलबात की, कुछ कॉल्स भी आई हैं और असी सब तो पहले मीडिया में असी उन्होंने गलबात की और उस तो बाद उन्होंने जिहड़ियां वैनकूवर के रैली हुई वो साडे चैनल पंजाबी ग्लोबल पंजाब के उत्ते लाइव लोगों ने दर्शन किए। बहुत सारा भरमा कट सी कैनेडा के वख-वख शहरां च, उन्होंने काफ़ी अच्छा रिस्पोंस मिलया। कहा जा रहा है कि उन्होंने परसनल विजिट है और हौली हौली परसनल विजिट जी आम एक वड्डी रैली का जनतक कट जिहड़े ने आम आदमी पार्टी की प्रमोशन का हिस्सा बन गई। कैनेडा के वख-वख शहरों कैलगरी एडमिंटन वैनकूवर फिर टोरंटो उन्होंने ये कट होए ने। पर मैं दस दें कि जो वैन टोरंटो के आखिरी कट होया ये बड़ा भारी कट से दसया जाता है कि जिन्हें HS फूलका की आम आदमी पार्टी के जनतक कट सन जिन्नी पब्लिक गैदरिंग से उद्दे सब तो व्डा कट जरा रिकॉर्ड ब्रेकिंग रैकड ब्रेकिंग जी हुई है रिकॉर्ड तोड़ कट जरा टोरंटो के होया। ये बीते हफ्ते करीब वीरवार शुक्रवार इस कहानी ने एक नवा मोड़ लिया जी, जदों कुछ एक ग्रुप्स जिहड़े ने सिखां दे ग्रुप ने उन्हां वल्लों इस प्रोग्राम का सोशल बाइकाट किया गया। श्रोमणी अकाली दल अमृतसर के कुछ एक नुमाइंदे ने टोरंटो दे विच उन्हां दा एक ग्रुप है उन्होंने इसका सोशल बाइकाट करन दा ऐलान किया सी कि HS फूलका दे जिन्ने प्रोग्राम ने कैनेडा भर दे विच उन्हां दा सोशल बाइकाट किया जाए। उहदे बारे आपां अगे चल के गलबात करनी है और नाल दी नाल वैनकूवर दे विच जदों उन्हां दी रैली होनी सी 5 तरीक नूं, उस तो पहले ही करीब 3 या 4 तरीक नूं ही एक कुछ एक सिखां दा ग्रुप जिहड़ा है उन्होंने अपना मंग पत्र फूलका साहब नूं देना चाहुंदे सन, जिहड़ा कि फूलका साहब ने नहीं लिया या उन्हां दी आपस विच मिल बैठ के गलबात नहीं हो पाई। वो मंग पत्र च कीड़ियां मंगां सन वो तो साडे कोल नहीं पहुंचियां, पर एक जो सोशल मीडिया के उत्ते एक मंग पत्र एक मैमोरेंडम घूम रहा वो साडे कोल जरूर है, अगे चल के वो भी तुहाडे नाल सांझा करांगे। अज दा साडा टॉपिक भी यही रहेगा दोस्तों कि जिहड़ी आम आदमी पार्टी है ये की एक धार्मिक पार्टी है या सियासी पार्टी है, कि ये जिहड़े जिवें इंडियन मीडिया च बहुत सारिया अखबारों ने इहनूं कवर किया, ट्रिब्यून ने इहदी खबर लाई है, इंग्लिश ट्रिब्यून ने, उस तो बाद होर भी कई अखबारों ने इस स्टोरी नूं कैरी किया। उन्होंने यही लिखा जी कि कुछ क्रैडिकल सिक्स कट्टड़वादी सिखा के ग्रुप सन जिहड़े इहनूं मिसलीड करना चाहते सन, जिहड़े इसनूं डीरेल करना चाहते सन। कितें कितें भी देखण च आया कि यह कहा जा रहा है कि जिहड़े ग्रुप्स ने जिहड़े इस प्रोग्राम की रूपरेखा वगाड़ना चाहते सन या अपना मैमोरेंडम देना चाहते सन जिन्हां सोशल बाइकाट किया वो शायद श्रोमणी अकाली दल बादल दे तैयार किए हुए बंदे सन। ये खबरां बाहर उड़ रही ने, कई जगह पर छपिया भी ने, आपां इहदे बारे अगे चल के गलबात करांगे। तुहाडियां भी कॉल्स 1-888-923-2656 ते लईयां जाणगियां, 1-888-923-2656। ओवरऑल देखा जाए तो जिनी भी HS फूलका की विजिट सी चाहे उन्हां दी निजी सी चाहे पार्टी वालों सी ये बड़ी कामयाब रही है। पर जिहड़ा सोशल बाइकाट होया इहदे की कारण सन, क्यों होया और ये सोशल बाइकाट के बावजूद भी ये जिहड़ा प्रोग्राम है इन्ना सक्सैसफुल गया, इहदे बारे तुहाडे विचार जरूर लै जाणगे। पर असीं जे सोचिए कि ये जिहड़ी जिन्नी भी विजिट सी, क्योंकि बार बार सिखां दे मनां च दुनिया भर के सिखां दे मनां च HS फूलका दा सत्कार इस करके बहुत ज़्यादा, आम आदमी पार्टी तो उन्हें हुण ज्वाइन की कुछ अरसा पहला, इस करके बहुत ज़्यादा क्योंकि 1984 के जिहड़े दंगा पीड़ित ने नसलकुशी के पीड़ित परिवार ने उन्होंने केस ने धड़क बिना किसी लोभ लालच तो करीब 31-32 साल हो गए उन्होंने लड़दियां नूं, इस करके बाहर वसदे लोकां च उन्हां दा बड़ा सत्कार मन्निया जांदा। पर ये जिहड़े कुछ ग्रुप्स हन जिन्हां दा सोशल बाइकाट किया उहदे की कारण सन, कि ये उन्होंने अपनी गल कहना चाहते सन कि लगता सी कि तुहानूं कि आम आदमी पार्टी नूं जिहड़े ग्रुप्स हन उन्हां दी गल सुननी चाहिए सी, उन्हां दा मंग पत्र देखना चाहिए सी, फिर अपनी मर्जी दे नाल जिहड़ी चीज़ उन्हां नूं चंगी लगती लैंदे, जिहड़ी नहीं लगती वो शायद छड्ड देंदे। कुछ गल्लां दा ये भी कहा जा रहा है कि HS फूलका जिहड़े ने
उन्हों का विरोध इस करके किया जा रहा क्योंकि उन्होंने पार्टी के कुछ नुमाइंदे उत्थे निरंकारियों के डेरे पर गए हैं, इस करके भी उन्हों का बाइकाट किया जा रहा जी। और आप बारे गल अगे चल के करा दसते हैं कि इस वक्त साढ़े नाल हरजीत धालीवाल, हैरी धालीवाल करके उन्होंने जाने जाता, ये आम आदमी पार्टी के इतों के वलंटियर ने टोरोंटो के। और अपन दसणगे जी किवें दी रही रैली उन्हां दी, और जिहड़ा सोशल बाइकाट होया दे पिछे की कारण सन और की सारा घटनाक्रम है। हैरी धालीवाल बारे दसदे आं कि फॉर्मर सिटीजनशिप ते इमीग्रेशन दे जज रह चुके ने और इत्थे टोरोंटो च रहिंदे ने। सब तो पहला हरजीत जी, हैरी धालीवाल जी, तुहाडा बहुत बहुत स्वागत है सर। तेजवीर जी ते तुहाडा जिहड़ा सारा ही चैनल पंजाबी दा ते ग्लोबल पंजाब जिहड़ा तुहाडा टीवी है इहदा बड़ा शुक्रिया, क्योंकि तुसीं एक तो होंगे ना भी तुम थोड़े को आके झोले च कोई गल पै जाए तो कवर की, यानी बिल्कुल अगे बढ़ के प्रोएक्टिव होके सारा कुछ कवर किया। मैं इसलिए बहुत प्रोफेसनल जेडे बंद ने उन्होंने बहुत कदर करता, भावे वह मेरे खिलाफ होवे भावे मेरे नाल हो, क्योंकि जेडे बंदे प्रोफेसनल तरीके कवर करते हैं। मैं तुम कल भी देखा उ जेडे भावे सारे फंक्शन के कोई नाम वगैरह नहीं मिले, तुम द्वारा जेडे अपने मिनिस्टर ऑफ स्टेटस फॉर वोमेन से उन्होंने भी इंटरव्यू की, सेंसिटिव गलों के सारे टाइम मिलना चाहिए, मौका मिलना चाहिए, तो थोड़ा बड़ा शुक्रिया करता मैं उस चीज का। दूसरा जरा यह सारा फंक्शन है तुम एक्चुअली देख ही लिया, जिम्मे तुम अपनी भूमिकता भी यह दसिया है जी ये निजी विजिट सी हौली हौली वह आम आदमी पार्टी की रैली का रूप धारण कर रही, ये एक्चुअली आम आदमी पार्टी का है ही यह एक हिस्टरी इस तरह की है। केजरीवाल की हिस्टरी लै लो, उन्होंने नॉर्मल तो लोगों को जागृत करने वास्ते काम स्टार्ट किया, हौली हौली उन्होंने लोगों ने चैलेंज किया विआह करके दिखाओ तुम इलेक्शन लड़के दिखाओ, ये करके मैं अपनी भी अपनी इनवॉल्वमेंट ला लो, मेरी इनवॉल्वमेंट एक्चुअली ना तो मैं पार्टी का मैंबर है जी। ना असं उ कोई जाके काम करना, ना कोई इलेक्शन लड़नी है, ना सा फैमिली चोकेशन लड़नी है जी। असं इस करके भी ये एक ऐसा उपराला किया जा रहा है क्योंकि एवरेज बंदे की ये लाइफ सुधरती है, जेडे कारण करके असं उस मुल्क न छड़ के आए हैं, वो जेडे थम ने करप्शन के ब्राइबरी के ठगी चोरी के यह जी चीजा के बहुत व्डे हो गए, जे वह असं उन्होंने माड़ा मोटा कितने उन्होंने ठीक कर सकी तो यह पार्टी हैगी है, ये सा जरा इंटेंट हैगी है ना। मुबारकबाद जिवें जगह जिहड़ियां रैलीज होईयां ने आम आदमी पार्टी दीआं उन्होंने बड़े रिकॉर्ड कायम किए ने टोरोंटो के, खैर बहुत ज़्यादा वड्डा कट सी पर इत्थे टोरोंटो दे विच सोशल बाइकाट भी किया गया सी। इह जिहड़ी श्रोमणी अकाली दल अमृतसर या फिर रेडिकल सिक्स का भी नाँ दिता गया, खैर असीं ते अपने मंच तों किसे नूं नहीं कह सकदे कि कौन कट्टड़ है, इहदे की कारण है जी, की घटनाक्रम है? मैं तां धन्नवाद ही करांगा क्योंकि इन्हां ने बाइकाट करके जी इन्हां ने बाइकाट दे करन दा कारण जिहड़ा मैं अपने आप सोचदा, हो सकदा मैं गलत भी हो सकदा जी, मैं सोचदा वी इन्ना धूड़त रखा हो रहा आसे पासे ते इह दे सेल्फ इग्नोर्ड जी, असि इन्नी देर दे इत्थे काम करदे आं, असि इन्नी देर दे करदे सानू कोई पुछ ही नहीं रहा है। जे हुंदा एक पिंड च बंदा एक बड़ा ही अणजाण जिहा बंदा होवे किते बहुत ही अमीर बंदे चंगे बंदे दे चिकेड़ मारदे उहदा सारे पिंड च उहदा नां हो जांदा है ना जी जी। इन्हां ने वरते वी साडी अटेंशन मोंगर ने अटेंशन खिच्चण वास्ते उह इक स्टेटमेंट जी देती, उस तो बाद कोई उसका असर नहीं है कोई, पर सानू उस चीज का इन्ना फायदा हो गया। पहला तो साडे जिहड़े वॉलंटियर्स ने जी ਸਾਡੇ ਕੋਲੇ ਤੁਸੀਂ ਬਲੀਵ ਨਹੀਂ ਕਰਨਾ, ਪਹਿਲਾਂ ਜਿੰਨੇ ਵਲੰਟੀਅਰ ਸੀ ਉਹਦੇ ਨਾਲੋਂ ਚਾਰ ਗੁਣਾ ਵਲੰਟੀਅਰ ਹੋ ਗਏ ਸਾਡੇ ਕੋਲ ਜੀ ਜੀ। ਉਹ ਵਲੰਟੀਅਰ ਸਾਰੇ ਕਹਿੰਦੇ ਵੀ ਆ ਗੱਲ ਹੋ ਗਈ, ਅਸੀਂ ਤਾਂ ਹੁਣ ਤੁਹਾਡੇ ਨਾਲ ਹੈਲਪ ਕਰਨੀ ਆ ਜੀ ਜੀ। ਸੋ ਇਹ ਸਾਨੂੰ ਉਸ ਚੀਜ਼ ਦਾ ਫਾਇਦਾ ਹੀ ਹੋਇਆ, ਨੁਕਸਾਨ ਨਹੀਂ ਹੋਇਆ। ਮੈਂ ਤੁਹਾਨੂੰ ਇੱਕ ਗੱਲ ਕਰਦਾ ਵੀ ਜਿਹੜੀ ਚੰਗੀ ਓਨਰੇਬਲ ਇੰਟੈਂਟ ਹੈ ਨਾ, ਮੈਂ ਇਸ ਚੀਜ਼ ਬਹੁਤ ਬਲੀਵ ਕਰਦਾ ਜੀ, ਜਿਹੜੀ ਤੁਹਾਡੀ ਓਨਰੇਬਲ ਇੰਟੈਂਟ ਹੈ ਤੇ ਸੱਚਾਈ ਹੈ ਉਹਦੇ ਮੂਹਰੇ ਇਹੋ ਜਿਹੀਆਂ ਜਿਹੜੀਆਂ ਖਿੱਦੀਆਂ ਲਾਉਣੀਆਂ ਦਾ ਚਲਾਕੀ ਨਾਲ ਕੋਈ ਗੱਲ ਕਰਨੀ, ਕੋਈ ਪਲਾਨ ਕਰਕੇ ਸਟ੍ਰੈਟਜਾਈਜ਼ ਕਰਕੇ ਇਹ ਚੀਜ਼ਾਂ ਕਰਨੀਆਂ ਉਹ ਬਹੁਤਾ ਕੋਈ ਕੰਮ ਨਹੀਂ ਕਰਦੀਆਂ। ਕਿਉਂਕਿ ਤੁਸੀਂ ਦੇਖ ਹੀ ਲਿਆ ਦਿੱਲੀ ਦੇ ਵਿੱਚ ਮੋਦੀ ਹੋਣਾ ਨੇ 29 ਮਿਨਿਸਟਰ ਉੱਥੇ ਉਤਾਰ ਕੇ ਲਾ ਲਏ, ਉਹਨਾਂ ਨੇ ਬਹੁਤ ਡਰਾਮਾ ਕੀਤਾ, ਕਿਰਨ ਬੇਦੀ ਨੂੰ ਲੈ ਆਉਂਦਾ, ਇਹ ਕਰਤਾ ਉਹ ਕਰਤਾ, ਇਹ ਚੀਜ਼ਾਂ ਕੰਮ ਨਹੀਂ ਕਰਦੀਆਂ ਕਿਉਂਕਿ ਲੋਕ ਅੱਕੇ ਪਏ ਨੇ, ਪੀਪਲ ਹੈਵ ਯੂਨੋ ਗੋਨ ਟੂ ਦ ਬੋਟਮ, ਉਹਨਾਂ ਨੇ ਲੋਕ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਇਸ
ਜਿਹੜੇ ਜਿੱਥੇ ਜਿੱਥੇ ਵੀ ਹੁਣ ਇਹੋ ਜਿਹੀ ਆਮ ਆਦਮੀ ਪਾਰਟੀ ਜਾ ਰਹੀ ਹੈ ਆਪਣੇ ਮੈਸੇਜ ਕਿਸੇ ਨਾ ਕਿਸੇ ਤਰੀਕੇ ਨਾਲ ਟ੍ਰਿਕਲ ਡਾਊਨ ਕਰ ਰਹੀ ਹੈ ਬਾਰਡਰ ਤੇ, ਉਹ ਲੋਕੀ ਇਹ ਸੋਚ ਰਹੇ ਵੀ ਇੱਦੋਂ ਤਾਂ ਅਸੀਂ ਮਰੇ ਚੰਗੇ ਹੈ ਹਨਾ, ਅਸੀਂ ਵੀ ਐਕਚੁਲੀ ਸਾਡੀ ਜਿਹੜੀ ਇਨਵੋਲਵਮੈਂਟ ਇਹੀ ਹੈ ਵੀ ਹੋਰ ਪਾਰਟੀਆਂ ਅਸੀਂ ਸਾਰਾ ਕੁਛ ਕਰਕੇ ਦੇਖ ਲਿਆ, ਉਹਨਾਂ ਦੇ ਇਮਾਨਦਾਰ ਬੰਦੇ ਨੇ ਹੈਲਪ ਵੀ ਕਰਕੇ ਦੇਖ ਲਈ, ਇੱਥੋਂ ਜਾ ਕੇ ਵੀ ਦੇਖ ਲਿਆ, ਅਸੀਂ ਪੈਸੇ ਕਰਕੇ ਵੀ ਦੇਖ ਲਏ, ਦੇਖ ਕੇ ਦੇਖ ਲਏ, ਉਹ ਕੋਈ ਫਰਕ ਨਹੀਂ ਪੈਂਦਾ। ਹੈਰੀ ਜੀ, ਮੈਂ ਤੁਹਾਡੇ ਧਿਆਨ ਸਿਰਫ ਇਹਨਾਂ ਲਿਆਉਣਾ ਇਹਨਾਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਵੈਨਕੂਵਰ ਦੇ ਵਿੱਚ ਜਿਹੜੇ ਕੁਝ ਸਿੱਖ ਸਨ, ਹੋ ਸਕਦਾ ਸਾਨੂੰ ਕਰੈਕਟ ਕਰ ਦੇਣ, ਉਹ ਇਸ ਵਕਤ ਬਹੁਤ ਗਿਣਤੀ ਹੁੰਦੀ, ਹੋ ਸਕਦਾ ਟੀ ਵੀ ਵਾਚ ਵੀ ਕਰ ਰਹੀ ਹੋਵੇ, ਜੇ ਤੁਸੀਂ ਆਪਣਾ ਸੁਝਾਅ ਸਾਨੂੰ ਦੇਣਾ ਚਾਹੁੰਦੇ ਹੋ ਜ਼ਰੂਰ ਦੇ ਸਕਦੇ ਕਾਲ ਕਰਕੇ। ਮੈਂ ਦੱਸ ਦਿਆਂ ਕਿ ਜਿਹੜਾ ਮੰਗ ਪੱਤਰ ਉਹ ਦੇਣਾ ਚਾਹੁੰਦੇ ਸੀ, ਹੈਰੀ ਜੀ ਮੇਰੇ ਕੋਲ ਹੈ, ਮੈਂ ਪਲੀਜ਼ ਤੁਹਾਨੂੰ ਮੈਂ ਰੀਡ ਕਰਕੇ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਮੰਗ ਪੱਤਰ ਹੈ ਜਿਹੜੇ ਕੁਝ ਸਿੱਖਾਂ ਦੇ ਗਰੁੱਪ ਨੇ ਇੱਥੇ ਵੈਨਕੂਵਰ 'ਚੋਂ ਦੇਣਾ ਚਾਹੁੰਦੇ ਸਨ, ਇਹਨਾਂ 'ਚੋਂ ਬਹੁਤ ਸਾਰੇ ਮਸਲੇ ਇਹੋ ਜਿਹੇ ਨੇ ਜਿਹੜੇ ਪੰਜਾਬ ਦੇ ਮਸਲੇ ਨੇ, ਪਰ ਕੁਝ ਡਿਮਾਂਡਸ ਲੱਗਦੀਆਂ ਨੇ ਕਿ ਜੇ ਸ਼ਾਇਦ ਉਹਨਾਂ ਨੂੰ ਬੋਦਰ ਕਰਦੀਆਂ ਸਨ, ਪਰ ਮੈਨੂੰ ਸਾਡੇ ਦੇਖਣ ਵਾਲੇ ਦੱਸ ਸਕਦੇ ਨੇ ਜਾਂ ਤੁਸੀਂ ਹੈਰੀ ਦੱਸ ਸਕਦੇ ਹੋ ਕਿ ਇਹ ਜਿਹੜਾ ਮੰਗ ਪੱਤਰ ਹੈ ਉਹ ਲੈਣਾ ਚਾਹੀਦਾ ਸੀ, ਕਿ ਮੈਂ ਤੁਹਾਨੂੰ ਜਿਹੜੀਆਂ ਇਹਦੀਆਂ ਕੀ ਉਹਦੇ 'ਚ ਡਿਮਾਂਡਸ ਹਨ ਉਹ ਲਿਖੀਆਂ ਜੀ, ਪੰਜਾਬ ਦੇ ਪਾਣੀਆਂ 'ਤੇ ਪਹਿਲਾਂ ਸਾਡਾ ਹੱਕ ਹੈ, ਅਸੀਂ ਦੂਜੇ ਸੂਬਿਆਂ ਨੂੰ ਮੁਫਤ 'ਚ ਲਟਾ ਰਹੇ ਹਾਂ, ਲੋੜ ਮੁਤਾਬਕ ਪਾਣੀ ਪੰਜਾਬ 'ਚ ਵਰਤਿਆ ਜਾਵੇ, ਵਾਧੂ ਅੰਤਰਰਾਸ਼ਟਰੀ ਭਾਅ 'ਤੇ ਦੂਜੇ ਸੂਬਿਆਂ ਨੂੰ ਵੇਚਿਆ ਜਾਵੇ, 1967 ਤੱਕ ਹੁਣ ਤੱਕ ਪਾਣੀਆਂ ਦਾ ਹਿਸਾਬ ਕੀਤਾ ਜਾਵੇ, ਸੋ ਪਾਣੀਆਂ ਦੀ ਗੱਲ ਕੀਤੀ ਹੈ, ਫਸਲਾਂ ਦਾ ਮੰਡੀਕਰਨ ਅਤੇ ਬੀਮਾ ਕੀਤਾ ਜਾਵੇ ਤਾਂ ਜੋ ਕਿਸਾਨੀ ਬਚ ਸਕੇ, ਖੇਤੀਬਾੜੀ ਜਿਣਸਾਂ ਜਿਹੜੀਆਂ ਘੱਟੋ ਘੱਟ ਸਮਰਥਨ ਮੁੱਲ 'ਤੇ ਵੇਚੀਆਂ ਜਾਣ, ਲੋਕਾਂ ਦੀਆਂ ਜਿਹੜੀਆਂ ਮੁੱਢਲੀ ਲੋੜਾਂ ਨੇ ਜਿਵੇਂ ਰੋਟੀ, ਕੱਪੜਾ, ਮਕਾਨ, ਸਿਹਤ ਸੰਭਾਲ, ਇਹਦੇ ਬਾਰੇ ਉਹਨਾਂ ਗੱਲ ਕੀਤੀ ਹੈ। ਹਰ ਸਾਲ ਪੰਜਾਬ ਦੇ ਲੋਕ ਕਰੋੜਾਂ ਰੁਪਏ ਦਿੱਲੀ ਏਅਰਪੋਰਟ ਤੱਕ ਜਾਣ ਦਾ ਖਰਚ ਦਿੰਦੇ ਆ, ਜਾਟ ਅੰਦੋਲਨ ਦੇ ਵਿੱਚ ਸਿੱਖਾਂ ਦਾ ਪੰਜਾਬ ਦੇ ਲੋਕਾਂ ਦਾ ਬੜਾ ਨੁਕਸਾਨ ਹੋਇਆ, ਇਹਦੀ ਗੱਲ ਉਹਨਾਂ ਨੇ ਕੀਤੀ ਹੈ ਕਿ ਚੰਡੀਗੜ੍ਹ ਵਾਲੇ ਏਅਰਪੋਰਟ ਨੂੰ ਪਹਿਲ ਦੇ ਆਧਾਰ 'ਤੇ ਚਾਲੂ ਕੀਤਾ ਜਾਵੇ। ਇੱਕ ਉਹਦੇ 'ਚ ਇਹ ਡਿਮਾਂਡ ਵੀ ਹੈ ਜੀ ਕਿ ਕੈਦ ਪੂਰੀ ਕਰ ਚੁੱਕੇ ਜੇਲ੍ਹਾਂ ਨੂੰ ਜਿਹੜੇ ਨੌਜਵਾਨ ਨੇ ਜੇਲ੍ਹਾਂ 'ਚ ਬੰਦ ਉਹਨਾਂ ਨੂੰ ਰਿਹਾਅ ਕੀਤਾ ਜਾਵੇ, ਗੁਰਦੁਆਰਿਆਂ ਦਾ ਪ੍ਰਬੰਧ ਸਰਕਾਰੀ ਪ੍ਰਭਾਵ ਤੋਂ ਮੁਕਤ ਕੀਤਾ ਜਾਵੇ, ਪੰਜਾਬ 'ਚ ਪਹਿਲੀ ਭਾਸ਼ਾ ਪੰਜਾਬੀ ਲਾਗੂ ਕੀਤੀ ਜਾਵੇ, ਪੰਜਾਬ 'ਚ ਨੌਕਰੀ ਕਰਨ ਵਾਲੇ ਨੂੰ ਪੰਜਾਬੀ ਜ਼ਰੂਰੀ ਆਉਂਦੀ ਹੋਵੇ ਲਾਗੂ ਕੀਤਾ ਜਾਵੇ, ਪੰਜਾਬੀ ਬੋਲਦੇ ਇਲਾਕੇ ਚੰਡੀਗੜ੍ਹ ਵਗੈਰਾ ਜਿਹੜੇ ਇਲਾਕੇ ਨੇ ਇਹ ਪੰਜਾਬ ਨੂੰ ਦਿੱਤੇ ਜਾਣ ਦਾ ਸੰਘਰਸ਼ ਬੜੀ ਦੇਰ ਤੋਂ ਚੱਲ ਰਿਹਾ। 1947 ਤੱਕ ਪੁਲਿਸ ਤੋਂ ਲੈ ਕੇ ਹੁਣ ਤੱਕ ਪੁਲਿਸ ਵੱਲੋਂ ਜਿਹੜੇ ਸ਼ਹੀਦ ਕੀਤੇ ਗਏ ਲੋਕ ਨੇ ਉਹਨਾਂ ਦੀ ਸੂਚੀ ਨਸ਼ਰ ਕੀਤੀ ਜਾਵੇ। 1980 ਤੋਂ ਬਾਅਦ ਝੂਠੇ ਮੁਕਾਬਲਿਆਂ 'ਚ ਸਿੱਖਾਂ ਨੂੰ ਮਾਰਨ ਵਾਲੇ ਦੋਸ਼ੀ ਪੁਲਿਸ ਵਾਲੇ ਫਾਸਟ ਟਰੈਕ ਅਦਾਲਤਾਂ ਦੇ ਜ਼ਰੀਏ ਉਹਨਾਂ ਦਾ ਜਿਹੜਾ ਇਨਸਾਫ ਹੁਣ ਤੱਕ ਮਿਲ ਸਕੇ। ਨਸ਼ਾਖੋਰੀ, ਤਸਕਰੀ ਇਹੋ ਜਿਹੇ ਮੁੱਦੇ ਨੇ ਜੀ, ਸੜਕਾਂ ਸੜਕੀ ਦੁਰਘਟਨਾਵਾਂ 'ਚ ਹੁੰਦੀਆਂ ਜਾਨਾਂ ਜਿਹੜੀਆਂ ਜਾਂਦੀਆਂ ਨੇ, ਟ੍ਰੈਫਿਕ ਨਿਯਮਾਂ ਦੀ ਗੱਲ ਕੀਤੀ ਹੈ, ਗਰੀਬ ਲੋਕਾਂ ਦਾ ਸਹਾਰਾ ਬਣੇ, ਮੁਫਤ ਬੀਮਾ ਜਿਹੜੀ ਹੈ ਗਰੀਬਾਂ ਵਾਸਤੇ ਚਲਾਈ ਜਾਵੇ, ਸੋ ਐਂਡ ਸੋ ਔਨ, ਇਹੋ ਜਿਹੀਆਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਸਨ ਜੀ, ਉਹਦਾ ਜ਼ਿਕਰ ਕੀਤਾ। ਪੰਜਾਬ ਦੇ ਨੌਜਵਾਨਾਂ ਨੂੰ ਮਾਰਨ ਵਾਸਤੇ ਪੰਜਾਬ ਸਿਰ ਚੜ੍ਹਿਆ, 125,00,000 ਕਰੋੜ ਦਾ ਕਰਜ਼ਾ ਵਾਪਸ ਕਰਨ ਦਾ ਬਿੱਲ ਪਾਸ ਕੀਤਾ ਜਾਵੇ, ਇਹਦੇ 'ਚੋਂ ਕਿਹੜੀ ਹੈਰੀ ਜੀ ਇਹੋ ਜਿਹੀ ਡਿਮਾਂਡ ਹੈ ਜਿਹੜੀ ਤੁਹਾਨੂੰ ਲੱਗਦਾ ਸੀ ਕਿ ਇਹ ਸ਼ਾਇਦ ਐਂਟੀ ਇੰਡੀਆ ਹੈ, ਐਂਟੀ ਪੰਜਾਬ ਹੈ ਜਾਂ ਤੁਹਾਨੂੰ ਲੱਗਦਾ? ਤੇਜਵੀਰ ਬ੍ਰਦਰ, ਇਹਨਾਂ 'ਚ ਨਾ ਡਿਮਾਂਡ ਦੇ ਵਿੱਚ ਕੋਈ ਬਹੁਤੀ ਵੱਡੀ ਪ੍ਰੋਬਲਮ ਨਹੀਂ ਹੈ, ਗੱਲ ਉਹਦੀ ਇੰਟੈਂਟ ਦੀ ਹੈ ਜੀ। ਇਹ ਡਿਮਾਂਡ ਸਿਮਰਜੀਤ ਸਿੰਘ ਮਾਨਣੀ ਉੱਥੇ ਹੀ ਬੈਠੇ ਨੇ ਜੀ, ਉੱਥੇ ਹੀ ਦੇ ਸਕਦੇ, ਠੀਕ ਨੀ? ਇਹ ਇੱਥੋਂ ਇਹਨਾਂ ਦਾ ਟੂਰ ਨੂੰ ਡੀਰੇਲ ਕਰਨ ਦੀ ਜਿਹੜੀ ਗੱਲ ਸੀ ਉਹਦੀ ਇੰਟੈਂਟ ਦੀ, ਕਿਉਂਕਿ ਹੁਣ ਦੇਖੋ ਆਪਾਂ ਨੂੰ ਕੀ ਗਰੰਟੀ ਹੈ ਜੀ, ਜਿਹੜਾ ਇਹਨਾਂ ਨੇ ਮੰਗ ਪੱਤਰ ਉਹਨਾਂ ਨੂੰ ਦੇਣਾ ਸੀ ਇਹ ਉਹੀ ਹੈ ਜਿਹੜਾ ਤੁਹਾਨੂੰ ਜਿਹੜਾ ਪੜ੍ਹ ਕੇ ਸੁਣਾਇਆ ਹੋਈ ਹੈ, ਆਪਾਂ ਨੂੰ ਕੋਈ ਉਸੇ ਦੀ ਗਰੰਟੀ ਨਹੀਂ ਹੈ। ਜਦੋਂ ਤੁਸੀਂ ਪੋਲੀਟਿਕਸ ਦੇ ਵਿੱਚ ਆ ਜਾਂਦੇ ਹੋ ਨਾ, ਵਿੱਚ ਵੈਨ ਦੇ ਆਰ ਪਲੇਇੰਗ ਦ ਪੋਲੀਟਿਕਸ ਵਿਦ ਇਟ, ਦੈਨ ਅਦਰ ਪੀਪਲ ਹੈਵ ਟੂ ਡੀਲ ਐਜ਼ ਅ ਪੋਲੀਟਿਕਸ ਜੀ। ਵਾਈ ਸ਼ੁਡ ਹੀ, ਨੰਬਰ 1, ਫੁਲਕਾ ਸਾਹਿਬ ਨਾ ਤਾਂ ਉਹ ਇਹਨਾਂ ਮੰਗਾਂ ਦੇ ਉੱਤੇ ਐਕਟ ਕਰ ਸਕਦੇ ਨੇ ਜੀ, ਹੈਨਾ, ਨਾ ਉਹ ਕੋਈ ਇਸ ਤਰ੍ਹਾਂ ਕੋਈ ਉੱਥੋਂ ਦੇ ਚੀਫ ਮਿਨਿਸਟਰ ਨੇ, ਨਾ ਕੋਈ ਮਿਨਿਸਟਰ ਨੇ ਜੀ। ਇਹ ਮੰਗ ਪੱਤਰ ਇੱਥੋਂ ਦਾ ਹਾਈ ਕਮਿਸ਼ਨ ਬੈਠਾ, ਉਹਨੂੰ ਭਾਵੇਂ ਤੁਸੀਂ ਜਾ ਕੇ ਰੋਜ਼ ਆਗ ਜਗ ਰਹੇ ਹੋ। ਨਹੀਂ, ਉਹਨਾਂ ਦਾ ਕਹਿਣਾ ਇਹ ਸੀ ਕਿ ਜਿਹੜਾ ਤੁਹਾਡਾ ਚੋਣ ਮੈਨੀਫੈਸਟੋ ਬਣਾ, ਤੁਸੀਂ ਸਾਡੀਆਂ ਡਿਮਾਂਡਸ ਉਹਦੇ ਸ਼ਾਮਲ ਕਰੋ। ਚੋਣ ਮੈਨੀਫੈਸਟੋ ਅਸੀਂ ਆਪ ਬਣਾਵਾਂਗੇ, ਚੋਣ ਮੈਨੀਫੈਸਟੋ ਜਿਹੜੀ ਹੈ ਉੱਥੇ ਜਿਹੜੀ ਪੰਜਾਬ ਦੇ ਵਿੱਚ ਲੋਕ ਰਹਿੰਦੇ ਨੇ, ਉਹਨਾਂ ਦੇ ਨਾਲ ਡਾਇਲੋਗ ਹੋ ਰਿਹਾ, ਉਹਨਾਂ ਨੂੰ ਜਿਹੜੀਆਂ ਚੀਜ਼ਾਂ ਉਹਨਾਂ ਦੇ ਆਧਾਰ ਤੇ ਹੋਏਗਾ, ਨਾ ਕਿ ਜਿਹੜੇ ਇਹਨਾਂ ਦੇ ਜਿਹੜੇ, ਕਿਉਂਕਿ ਉਹੀ ਹੈ ਨਾ, ਦੇਖੋ ਇਹ ਪੋਲੀਟਿਕਸ ਹੋ ਗਈ ਇਹ ਜੀ, ਕਿਉਂਕਿ ਜਦੋਂ ਇਹਨਾਂ ਦਾ ਮੰਗ ਪੱਤਰ ਐਕਸੈਪਟ ਕਰ ਲਿਆ ਜੀ, ਐਕਸੈਪਟ ਕਰਨ ਤੋਂ ਬਾਅਦ ਉਹ ਜਿਹੜੇ ਉੱਥੇ ਕੁਝ ਚੀਜ਼ਾਂ ਉਹ ਜਾ ਗਈਆਂ, ਇਹਨਾਂ ਨੇ ਛਾਲਾ ਮਾਰਨੀ ਵੀ ਅਸੀਂ ਗਿਆ ਸੀ ਤਾਂ ਇਸ ਤਰ੍ਹਾਂ ਹੋ ਗਿਆ। ਇਹ ਨਾ ਇਹ ਦੇਖੋ, ਮੈਂ ਕੋਈ ਇੱਥੇ ਪੋਲੀਟਿਕਸ ਨਹੀਂ ਪਲੇ ਕਰ ਰਿਹਾ, ਮੈਂ ਇੱਕ ਸਿੰਪਲ ਬੰਦਾ ਇੱਥੇ, ਮੈਂ ਕੋਈ ਉੱਥੇ ਜਾ ਕੇ ਕੋਈ ਤਗ ਦੀ ਮਿਹਰ ਨਹੀਂ ਲਾਉਣੀ ਜਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ, ਜਾ ਕੇ ਕੋਈ ਖੜਨਾ ਨਹੀਂ ਜੀ ਜੀ। ਮੈਂ ਬਿਲਕੁਲ ਸਿੰਪਲ ਜਿਵੇਂ ਐਵਰੇਜ ਬੰਦਾ ਉਹਨੂੰ ਅੰਡਰਸਟੈਂਡ ਕਰਦਾ ਹੋਇਆ, ਇਹ ਲੈਟਰ ਦੀ ਜਿਹੜੀ ਇੰਟੈਂਟ ਮਾੜੀ ਸੀ, ਜੇ ਇਹਨਾਂ ਦੀ ਇੰਟੈਂਟ ਚੰਗੀ ਹੁੰਦੀ ਉਹਦਾ ਸੋਸ਼ਲ ਬਾਈਕਾਟ ਕਿਉਂ ਕਰਦੇ? ਆਖਰੀ ਸਵਾਲ ਹੈਰੀ ਜੀ ਤੁਹਾਡੇ ਤੋਂ ਇਹ ਹੈਗਾ ਜੀ ਕਿ ਜਿਹੜੀ ਟ੍ਰਿਬਿਊਨ ਨੇ ਖਬਰ ਕੈਰੀ ਕੀਤੀ ਆ ਜੀ, ਉਹਦੇ 'ਚ ਫੂਲਕਾ ਸਾਹਿਬ ਦਾ ਬਿਆਨ ਇਹ ਵੀ ਹੈ ਕਿ ਫੂਲਕਾ ਸਾਹਿਬ ਨੇ ਲਿਖਿਆ ਕਿ ਮੈਨੂੰ ਇਹ ਇੰਪ੍ਰੈਸ਼ਨ ਹੈ ਕਿ ਜਿਹੜੇ ਇਹ ਰੈਡੀਕਲ ਗਰੁੱਪਸ ਨੇ ਇਹ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਰਹਿਨਮਾਈ 'ਚ ਜਾਂ ਉਹਨਾਂ ਦੇ ਕਹੇ 'ਤੇ ਕੋਈ ਗੇਮ ਪਲੇ ਕਰ ਰਹੇ ਨੇ, ਤੁਹਾਡਾ ਕੀ ਮੰਨਣਾ ਇਹਦੇ ਬਾਰੇ? ਨਹੀਂ, ਮੈਂ ਐਕਚੁਅਲੀ ਪਰਸਨ
ਤੱਥ ਤੋਂ ਕਿਸੇ ਨੂੰ ਕਹਿਣਾ ਮੈਂ ਤਾਂ ਇਹਦੇ ਵਿੱਚ ਨਹੀਂ ਬਿਲੀਵ ਕਰਦਾ। ਮੈਂ ਕਹਿੰਦਾ ਵੀ ਇਹਨਾਂ ਦੀ ਜੈਨੂਅਨ ਇਹਨਾਂ ਦਾ ਇੱਥੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਮਾਨ ਹੈਗਾ ਉਹਨਾਂ ਦਾ ਇੱਥੇ ਗਰੁੱਪ ਹੈ ਐਂਡ ਇਹ ਕਾਫੀ ਦੇਰ ਦੇ ਐਕਟਿਵ ਨੇ, ਬੜਾ ਉਹਨਾਂ ਦਾ ਰਾਈਟ ਹੈ ਇਹ, ਉਹਨਾਂ ਨੂੰ ਕਰਨਾ ਵੀ ਚਾਹੀਦਾ। ਇੰਡੀਆ ਉਹ ਉੱਥੇ ਪੰਜਾਬ 'ਚ ਵੀ ਹੈਗੇ ਨੇ, ਪੰਜਾਬ ਦੇ ਵਿੱਚ ਵੀ ਇਹਨਾਂ ਨੂੰ ਕਰਨਾ ਚਾਹੀਦਾ ਤੇ ਉਹਨਾਂ ਦੇ ਦੋ ਉੱਥੇ ਹੈ ਗਰੁੱਪ ਨੇ। ਪਰ ਇਹ ਹੋ ਸਕਦਾ ਹੈ ਵੀ ਜਿਹੜੇ ਉਸ ਗਰੁੱਪ ਦੀ ਅੱਗੇ ਉਹ ਜਿਹੜੇ ਅਕਾਲੀ ਦਲ ਵਾਲੇ ਆਸੇ ਪਾਸੇ ਵਾਲੇ ਉਹਦੀ ਨਾ ਸਪੋਰਟ ਕਰਦੇ ਹੋਣ, ਹੁਣ ਉਹ ਨੰਬਰ ਵਾਸਤੇ ਕੋਈ ਆ ਗਏ ਹੋਣ। ਪਰ ਐਡੀ ਕੋਈ ਮੈਨੂੰ ਇਹਦੇ ਵਿੱਚ ਕੋਈ ਐਸੀ ਨਹੀਂ ਗੱਲ ਲੱਗਦੀ। ਇਹਨਾਂ ਦੇ ਆਪਣਾ ਮੈਨੀਫੈਸਟੋ ਇਹਨਾਂ ਨੇ ਬਣਾਇਆ ਹੋਣਾ, ਆਪਣਾ ਜਿਹੜਾ ਮੰਗ ਪੱਤਰ ਬਣਾਇਆ ਹੋਗਾ ਦਿੱਤਾ ਹੋਇਆ, ਇਹਦੇ ਚ ਮੈਨੂੰ ਕੋਈ ਬਹੁਤੀ ਇਹੋ ਜਿਹੀ ਪਲੇ ਨਹੀਂ ਲੱਗਦਾ। ਪਰ ਮੈਨੂੰ ਇੰਨਾ ਜ਼ਰੂਰ ਲੱਗਦਾ ਵੀ ਇਹਨਾਂ ਨੇ ਉਹ ਇਹਨਾਂ ਦਾ ਟੂਰ ਇੰਨਾ ਕਾਮਯਾਬ ਹੁੰਦਿਆਂ ਦੇਖ ਕੇ ਜਰਨੀ ਹੋਇਆ ਤੇ ਉਹ ਉਹਨਾਂ ਦਾ ਡੀਲ ਕਰਨ ਵਾਸਤੇ ਦਿੱਤਾ। ਤਾਂ ਮੈਂ ਮੈਨੂੰ ਨੀ ਪਤਾ ਤੁਹਾਡੇ ਕੋਲ ਕਿੰਨਾ ਟਾਈਮ ਹੈ, ਮੈਂ ਇਹਦੇ ਵਿੱਚ ਬਰਦਾਸ਼ਤ ਨਹੀਂ। ਹੁਣ ਲੋਕਾਂ ਤੋਂ ਹੁੰਦੀਆਂ ਕੋਝੀਆਂ ਗੁਝੀਆਂ ਮਾਰਾਂ, ਜਾਗ ਪੈਣ ਜਦ ਆਮ ਆਦਮੀ ਤਾਂ ਹਿੱਲ ਜਾਵਣ ਸਰਕਾਰਾਂ। ਬੱਚੇ ਬੁੱਢੇ ਚੌਂਕਾਂ ਚ ਖੜਕੇ ਮਾਰਨ ਲੱਗ ਪਏ ਨੇ ਸਰਕਾਰੇ, ਭੱਜ ਲੈ ਜਿੱਧਰ ਨੂੰ ਭੱਜਿਆ ਜਾਂਦਾ ਹੁਣ ਵਕਤ ਦੀ ਏ ਸਰਕਾਰੇ। ਹੁਣ ਲੋਕਾਂ ਨੇ ਕੱਟ ਦੇਣੀਆਂ ਤੇਰੀਆਂ ਤਾਕਤ ਨਾਲੋਂ ਤਾਰਾਂ, ਜਾਗ ਪੈਣ ਜਦੋਂ ਆਮ ਆਦਮੀ ਤਾਂ ਹਿੱਲ ਜਾਵਣ ਸਰਕਾਰਾਂ। ਹੁਣ ਨਹੀਂ ਚੱਲਣੇ ਜੋਰ ਟਗਾਣੇ, ਨਾ ਪੈਸੇ ਭੁੱਕੀ ਤੇ ਦਾਰੂ, ਸਭ ਚੀਜ਼ਾਂ ਤੇ ਫੇਰ ਦੇਣਗੇ ਲੋਕੀ ਏਕੇ ਵਾਲਾ ਝਾੜੂ। ਆਪ ਦੱਸੂਗਾ ਹੁਣ ਵੋਟਾਂ ਪਾਕੇ ਆਪਣੀਆਂ ਆਮ ਆਦਮੀ ਸਾਰਾ, ਜਾਗ ਪੈਣ ਜਦੋਂ ਆਮ ਆਦਮੀ ਤਾਂ ਹਿੱਲ ਜਾਵਣ ਸਰਕਾਰਾਂ। ਕੁਛ ਨੀ ਖੜਦਾ ਜਦੋਂ ਲੋਕਾਂ ਦਾ ਮੂਡ ਚੇਂਜ ਹੋ ਜਾਏ ਨਾ, ਭਾਵੇਂ ਤੁਸੀਂ ਜਿੰਨੇ ਮਰਜ਼ੀ ਡਰਮ ਕਰੀ ਜਾਓ, ਭਾਵੇਂ ਅਕਾਲੀ ਹੋਣ, ਭਾਵੇਂ ਕੋਈ ਹੋਰ ਹੋਣ, ਭਾਵੇਂ ਕਾਂਗਰਸ ਵਾਲੇ ਹੋਣ। ਆ ਜਿਹੜਾ ਪਾਣੀਆਂ ਵਾਲਾ ਜੀ ਬਿਲਕੁਲ ਡਰਾਮਾ ਹੈ ਜੀ ਇਹ, ਇਹ ਮਹਾਰਾਜਾ ਪਟਿਆਲੇ ਨੇ 87% ਜਿਹੜਾ 83% ਪਾਣੀ ਜਿਹੜਾ ਕਿ ਅਸੀਂ ਰੌਲਾ ਪਾਉਂਦੇ ਸੀ ਕਿਸੇ 50 ਸਾਲਾਂ ਤੋਂ ਇਲੀਗਲ ਜਾ ਰਿਹਾ ਰਾਜਸਥਾਨ ਨੂੰ ਤੇ ਹਰਿਆਣੇ ਨੂੰ, ਉਹਦੇ ਉੱਤੇ ਸਾਈਨ ਕੀਤੇ ਵੀ ਦਿਸ ਇਜ਼ ਨਾਓ ਲੀਗਲ। ਉਹ ਜਿਹੜਾ ਪੁਰਾਣਾ 17% ਆ ਉਹਦੇ ਉੱਤੇ ਉਹ ਡਰਾਮਾ ਕਰੀ ਜਾਂਦੇ ਨੇ। ਇਹ ਦਿਸ ਇਜ਼ ਇਹ ਅਮਰਿੰਦਰ ਸਿੰਘ ਜਿਹੜਾ ਪਟਿਆਲੇ ਵਾਲੇ ਨੇ, ਇਹ ਵੀ ਆਮ ਆਦਮੀਆਂ ਦੇ ਰੱਖ ਦੀ ਬਜਾਏ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਨਵੀਂ ਪਾਰਟੀ ਹੈ, ਇਹ ਕੀ ਇਹ ਇੱਕ ਧਾਰਮਿਕ ਪਾਰਟੀ ਹੈ ਜਾਂ ਸਿਆਸੀ ਪਾਰਟੀ ਹੈ? ਇਹ ਜਿਹੜੇ ਧਾਰਮਿਕ ਗਰੁੱਪਸ ਦੇ ਜਿਹੜੇ ਇੰਟਰਸਟ ਨੇ ਉਹਨਾਂ ਨੂੰ ਨਾਲ ਲੈ ਕੇ ਚੱਲਣਾ, ਜਾਂ ਫਿਰ ਸਾਰੇ ਲੋਕਾਂ ਦੇ ਜਿਹੜੇ ਇੰਟਰਸਟ ਨੇ ਉਹਨਾਂ ਨੂੰ ਨਾਲ ਕੈਰੀ ਕਰਨਾ, ਇਹਨਾਂ 'ਚੋਂ ਕਿਹੜੀਆਂ ਚੀਜ਼ਾਂ ਜ਼ਰੂਰੀ ਨੇ ਜੀ? ਅਸੀਂ ਸਭ ਤੋਂ ਪਹਿਲੀ ਕਾਲ ਜਿਹੜੀ ਹੈ ਉਹ ਏਅਰ ਦੇ ਉੱਤੇ ਕਰਦੇ ਹੈਗੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਸਾਹਿਬ, ਮੈਂ ਸਰਨਜੀਤ ਬੋਲਦੀ ਹਾਂ ਜੀ, ਕੈਲੀਫੋਰਨੀਆ ਤੋਂ ਜੀ। ਜੀ ਜੀ ਜੀ, ਕੀ ਕਹਿਣਾ ਚਾਹੁੰਦੇ? ਤੇ ਤੁਹਾਡਾ ਜਿਹੜਾ ਅੱਜ ਦਾ ਮੁੱਦਾ ਹੈਗਾ ਕਿ ਜਿਹੜੀ ਰਾਜਨੀਤਿਕ ਪਾਰਟੀ ਹੈ ਜਾਂ ਸਿਆਸੀ ਪਾਰਟੀ ਹੈ, ਪਹਿਲੀ ਗੱਲ ਤਾਂ ਹੈ ਜੀ, ਜੇ ਆਮ ਆਦਮੀ ਹੈ ਉਹਦਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਹੁੰਦਾ ਤੇ ਉਹਦਾ ਧਰਮ ਨਾਲ ਕੋਈ ਸੰਬੰਧ ਨਹੀਂ ਹੁੰਦਾ। ਉਸਨੂੰ ਸਿਰਫ ਆਪਣੀ ਪੇਟ ਲਈ ਰੋਟੀ, ਸਿਰ ਦੀ ਛੱਤ ਤੇ ਕੱਪੜਾ ਚਾਹੀਦਾ, ਜਿਹੜਾ ਕਿ ਆਮ ਆਦਮੀ ਪਹਿਲਾ ਮੋਟੋ ਲੈ ਕੇ ਆਪਣਾ ਚੱਲੀ ਹੈ ਜੀ। ਦੂਸਰਾ ਜੀ, ਕੈਨੇਡਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ, ਜਿਨ੍ਹਾਂ ਨੇ ਫੁਲਕਾ ਸਾਹਿਬ ਦੇ ਆਉਣ ਦੇ ਉੱਤੇ ਉਹਨਾਂ ਨੂੰ ਇੰਨਾ ਭਰਮਾ ਹੁੰਗਾਰਾ ਦਿੱਤਾ ਜੀ, ਇਹਦੇ ਲਈ ਉਹ ਅਸੀਂ ਉਹਦੇ ਧੰਨਵਾਦੀ ਹਾਂ ਜੀ। ਤੀਸਰਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇੱਥੇ ਆਪਣਾ ਜਿਹੜੀਆਂ ਕੁਛ ਆਪਣਾ ਅਕਾਲੀ ਦਲ ਮਾਨ ਸਾਹਿਬ ਵੱਲੋਂ ਉਹਨਾਂ ਦੇ ਵੱਲੋਂ ਤੇ ਜਾਂ ਫਿਰ ਆਪਣਾ ਦੂਜਾ ਬਾਦਲ ਸਾਹਿਬ ਪੱਖ ਵੱਲੋਂ ਕੋਈ ਵੀ ਲਾ ਲਓ ਤੁਸੀਂ, ਉਹਨਾਂ ਨੇ ਵਿਰੋਧ ਕੀਤਾ ਜੀ, ਉਹਨਾਂ ਨੇ ਤੇ ਇਹਨਾਂ ਦਾ ਕਰਨਾ ਹੀ ਹੈ ਜੀ। ਇਹ ਦੋਨੋਂ ਪਾਰਟੀਆਂ ਹੁਣ ਅਲੱਗ ਨਹੀਂ, ਇਸ ਮੌਕੇ ਦੇ ਉੱਪਰ ਇਹ ਦੋਨੋਂ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਇਕੱਠੀਆਂ ਹੋ ਗਏ ਹੁੰਦੀਆਂ ਨੇ ਜੀ। ਜੀ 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 ਜੀ, ਬਹੁਤ ਮਿਹਰਬਾਨੀ। ਅੰਮ੍ਰਿਤਸਰ ਗਰੁੱਪ ਨੇ ਜੀ, ਹੰਸਰਾ ਸਾਹਿਬ ਇੱਕ ਦਿਨ ਇੱਥੇ ਸਾਡੇ ਪੰਜਾਬ, ਉਹਨਾਂ ਦਾ ਮੈਂ ਬਿਆਨ ਪ੍ਰੋਗਰਾਮ ਸੁਣ ਰਹੀ ਸੀ ਜੀ, ਤੇ ਉਹ ਬੜਾ ਜ਼ੋਰ ਸ਼ੋਰ ਨਾਲ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਜੀ।
ਪਹਿਲਾਂ ਸੋਚੋ ਅਗਰ ਉਹ ਦੇਸ਼ ਦੀ ਭਲਾ ਚਾਹੁੰਦੇ ਨੇ ਪੰਜਾਬ ਦਾ ਭਲਾ ਚਾਹੁੰਦੇ ਨੇ ਤਾਂ ਇਸ ਟਾਈਮ ਅਸੀਂ ਮਾਨ ਸਾਹਿਬ ਦੀ ਬਹੁਤ ਇੱਜ਼ਤ ਕਰਦੇ ਹਾਂ ਜੀ ਕਿ ਅਸੀਂ ਉਹਨਾਂ ਦੇ ਜਿਹੜੇ ਕੀਤਾ ਹੋਇਆ ਭੁੱਲ ਗਏ ਹਾਂ ਪਰ ਜਿਹੜਾ ਵਕਤ ਹੈ ਹਾਲੇ ਲੋਕ ਉਸ ਲਈ ਤਿਆਰ ਨਹੀਂ ਹੋਏ ਕਿ ਦੁਬਾਰਾ ਅਸੀਂ ਫੇਰ ਉਸ ਮੁੱਦੇ ਨੂੰ ਲੈ ਕੇ ਖਾਲਿਸਤਾਨ ਦੇ ਮੁੱਦੇ ਨੂੰ ਲੈ ਕੇ ਚੱਲੀਏ ਕਿਉਂਕਿ ਪਹਿਲਾਂ ਵਾਲੇ ਤਾਂ ਅਸੀਂ ਹਾਲੇ ਭਰ ਰਹੇ ਜ਼ਖਮ ਸਾਡੇ ਭਰੇ ਨੇ ਜੀ ਅਗਰ ਉਹ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦੇ ਨੇ ਤਾਂ ਮੇਰਾ ਖਿਆਲ ਹੈ ਕਿ ਇਸ ਤੋਂ ਚੰਗੀ ਗੱਲ ਹੋਰ ਕੀ ਹੋ ਸਕਦੀ ਹੈ ਪਰ ਉਹ ਇਸ ਦੇ ਵਿਰੋਧ ਚ ਖੜੇ ਨੇ ਜੀ ਜਿਹੜੀ ਮੈਂ ਗੱਲ ਜ਼ਰੂਰੀ ਤੁਹਾਡੇ ਥਰੂ ਕਰਨਾ ਚਾਹੁੰਦੀ ਹੈ ਉਹ ਹੈ ਜੀ ਦਿੱਲੀ ਕਮੇਟੀ ਦੇ ਜੀਕੇ ਦੀ ਜੀ ਜਦੋਂ ਆਪਣੇ ਕੇਜਰੀਵਾਲ ਸਾਹਿਬ ਚੰਡੀਗੜ੍ਹ ਇਹਨਾਂ ਰੈਲੀ ਚ ਆਏ ਸੀ ਤਾਂ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਪੂਰਾ ਇਸ ਦਾ ਵਿਰੋਧ ਕੀਤਾ ਜੀ ਔਰ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਕੇਜਰੀਵਾਲ ਸਾਹਿਬ ਇਹ ਨਹੀਂ ਦੇਖਦੇ ਕਿ ਉੱਥੇ ਵਿਧਵਾ ਕਲੋਨੀ ਬਣੀ ਹੈ ਜੀਕੇ ਸਾਹਿਬ ਨੂੰ ਮੇਰੇ ਵੱਲੋਂ ਇਹ ਸਵਾਲ ਪੁੱਛਿਆ ਜਾਏ ਕਿ ਉਹਨਾਂ ਲਈ ਸ਼ਰਮ ਦੀ ਗੱਲ ਹੈ ਕਿ ਸਾਡੀ ਵਿਧਵਾ ਕਲੋਨੀ ਦਿੱਲੀ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਹੁੰਦਿਆਂ ਬਣੀ ਉਹ ਬਣਨ ਕਿਉਂ ਦਿੱਤੀ ਗਈ ਉਹ ਸਾਡੀ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਲਈ ਕੁਛ ਵੀ ਨਹੀਂ ਅਸੀਂ ਕਰ ਸਕਦੇ ਅਗਰ ਇੱਕ ਆਵਾਜ਼ ਸ਼੍ਰੋਮਣੀ ਕਮੇਟੀ ਦਿੰਦੀ ਕਿ ਅਸੀਂ ਭਾਈ ਉਹਨਾਂ ਬੀਬੀਆਂ ਲਈ ਘਰ ਬਣਾਉਣੇ ਹੈ ਬੱਚਿਆਂ ਲਈ ਘਰ ਬਣਾਉਣੇ ਹੈ ਮੇਰਾ ਖਿਆਲ ਪੰਜਾਬ ਜਾਂ ਅਸੀਂ ਬਾਹਰ ਵਸਦੇ ਹੋਏ ਪੰਜਾਬੀ ਅਸੀਂ ਇੱਕ ਰਾਤੋਂ ਰਾਤ ਉਹਨਾਂ ਵਾਸਤੇ ਕਲੋਨੀਆਂ ਬਣਾ ਸਕਦੇ ਸੀ ਬੜੀ ਮਿਹਰਬਾਨੀ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਵਿਰੋਧ ਹੋਣਾ ਇਹ ਬਹੁਤ ਗਲਤ ਗੱਲ ਹੈ ਜੀ ਮੈਂ ਹਰੇਕ ਨੂੰ ਬੇਨਤੀ ਕਰਦੀ ਹਾਂ ਸਾਡੇ ਕੋਲ ਇੱਕੋ ਇੱਕ ਟਾਈਮ ਹੈ ਇਹ ਇਸ ਟਾਈਮ ਨੂੰ ਸਾਨੂੰ ਗਵਾਉਣਾ ਨਹੀਂ ਚਾਹੀਦਾ ਔਰ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਸਾਨੂੰ ਆਮ ਆਦਮੀ ਪਾਰਟੀ ਦਾ ਸਾਥ ਦੇਣਾ ਚਾਹੀਦਾ ਹੈ ਤਾਂ ਕਿ ਅਸੀਂ ਪੰਜਾਬ ਦੇ ਵਿੱਚ ਇਹਨਾਂ ਡਾਕੂਆਂ ਤੋਂ ਅਸੀਂ ਆਪਣੇ ਆਪ ਨੂੰ ਖਹਿੜਾ ਛੁੜਾ ਸਕੀਏ ਬੜੀ ਮਿਹਰਬਾਨੀ ਲੈਟਸ ਸੀ ਕੀ ਹੁੰਦਾ ਜੀ ਹੈਲੋ ਸਤਿ ਸ਼੍ਰੀ ਅਕਾਲ ਜੀ ਕੌਣ ਬੋਲ ਰਹੇ ਹੋ ਔਰ ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਤੁਸੀਂ ਸਤਿ ਸ਼੍ਰੀ ਅਕਾਲ ਜੀ ਮੈਂ ਵਰਜੀਨੀਆ ਤੋਂ ਕੌਣ ਬੋਲ ਰਿਹਾ ਜੀ ਕੁਮਨ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਪਹਾੜੀ ਦਾ ਬੰਦਾ ਜੋ ਇੱਕ ਦੁਨੀਆਦਾਰੀ ਦੇ ਗੱਲ ਕਰ ਰਿਹਾ ਬਈ ਇਹਨੇ ਕਿੰਨੀ ਕੁ ਇਹਨਾਂ ਦੀ ਸਾਰਿਆਂ ਬਈ ਉੱਥੇ ਵੇਲੇ ਮੋਸਰ ਇਹਦੇ ਕਿੰਨੇ ਕੁ ਬੰਦੇ ਨਾਲ ਸੀ ਜਦੋਂ ਇਹਦੇ ਨਾਲ ਉੱਥੇ ਇਹਨਾਂ ਨੂੰ ਸਾਰੇ ਪੰਜਾਬ ਨੇ ਇਹਨੂੰ ਬੋਲੀ ਤੋਂ ਲੱਗ ਰਿਹਾ ਤੁਸੀਂ ਵੀ ਗੁਰਦਾਸਪੁਰ ਤਰਨ ਤਾਰਨ ਅੰਮ੍ਰਿਤਸਰ ਦੇ ਲੱਗ ਰਹੇ ਹੋ ਮੈਂ ਬਟਾਲੇ ਸ਼ਹਿਰ ਤੋਂ ਬਟਾਲੇ ਤੋਂ ਅੱਜ ਕੀ ਹਾਲਾਤ ਨੇ ਜੀ ਉੱਥੇ ਹੋ ਜੇ ਉਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਕੀ ਡਿਮਾਂਡ ਆ ਉਹਨਾਂ ਦੀ ਹਰ ਬੱਚਾ ਡਰੀ ਆ ਉੱਥੇ ਹਰ ਬੱਚਾ ਹਰ ਸਾਲ ਮੈਂ ਜਾਣਾ ਹਰ ਬੱਚਾ ਉੱਥੇ ਸਮੈਕ ਰਹਿੰਦਾ ਟੀਕੇ ਲਾਉਂਦਾ ਇਹਨਾਂ ਨੇ ਕੀ ਇਹਨਾਂ ਦੀ ਸਿੱਖੀ ਕਰੂਗੀ ਮੈਨੂੰ ਦੱਸੋ ਪਹਿਲਾਂ ਉੱਥੇ ਜਾ ਕੇ ਪਹਿਲਾਂ ਉੱਥੇ ਆਪਣਾ ਸੁਧਾਰ ਕਰਨ ਫੇਰ ਆਣ ਕੇ ਬਾਹਰ ਲੋਕਾਂ ਦੀ ਬਰਖਲਾਫੀ ਕਰਨ ਨਾਲੇ ਉੱਥੋਂ ਬਾਹਰ ਜਦੋਂ ਤੁਸੀਂ ਉੱਥੋਂ ਗਰਦਾਰੀ ਦਾ ਹੋਇਆ ਇਹਨਾਂ ਨੂੰ ਪੁੱਛੋ ਵੀ ਇਹਨਾਂ ਕੀ ਕੀਤਾ ਅੱਜ ਉਹਨਾਂ ਬਾਈਕਾਂ ਨੇ ਕੀਤਾ ਉੱਥੇ ਇਹਨਾਂ ਨੇ ਲੋਕੀ ਕਹੀ ਕਿਉਂਕਿ ਸਾਡੇ ਮਹਾਰਾਜ ਸੱਚੇ ਪਾਤਸ਼ਾਹ ਦੀ ਬਿਰਵੀ ਹੋਈ ਸਾਡੇ ਪਿਓ ਦੀ ਬਿਰਵੀ ਹੋਈ ਲੋਕੀ ਕਹੀ ਉਸ ਗੱਲ ਲੋਕੀ ਮਾਣ ਕਰਕੇ ਕੋਈ ਉਹਦੇ ਇੱਥੇ ਦੂਸਰੇ ਅਕਾਲੀਆਂ ਕਰਕੇ ਨਹੀਂ ਗਏ ਹੋਰ ਲੋਕੀ ਕਹੀ ਆਪਣੀ ਮਰ ਇਹਨਾਂ ਦੂਜੇ ਬਿਰ ਨਹੀਂ ਕਰਦੇ ਉਹ ਸਾਰਾ ਬੇੜਾ ਗਰਕ ਕਰਤਾ ਥੈਂਕ ਯੂ ਸੋ ਮਚ ਬੜੀ ਮਿਹਰਬਾਨੀ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਕੌਣ ਬੋਲ ਰਹੇ ਹੋ ਔਰ ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਮੈਂ ਜੀ ਅੜਿਆਨਾ ਤੋਂ ਬੋਲ ਰਿਹਾ ਹਾਂ ਹਾਂ ਕੀ ਨਾਮ ਤੁਹਾਡਾ ਅੜਿਆਨਾ ਅਮਰੀਕਾ ਤੋਂ ਹਾਂ ਨਹੀਂ ਕੌਣ ਬੋਲ ਰਹੇ ਹੋ ਮੈਂ ਰਣਜੀਤ ਸਿੰਘ ਹਾਂ ਜੀ ਦਿਓ ਦਿਓ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਮੈਂ ਜੀ ਆ ਤੁਹਾਡੀ ਇਸ ਕਾਲ ਦੇ ਜਿਹੜਾ ਤੁਹਾਡਾ ਪ੍ਰੋਗਰਾਮ ਹੈ ਇਹਦੇ ਉੱਤੇ ਹੀ ਗੱਲ ਕਰਨੀ ਚਾਹੁੰਦਾ ਹਾਂ ਤੁਹਾਡੀ ਸੁਣ ਰਹੇ ਹਾਂ ਜੀ ਮੈਨੂੰ ਇੱਕ ਮਿੰਟ ਹੀ ਦੇ ਦੇ ਮੈਨੂੰ ਤਾਂ ਬਹੁਤ ਆ ਪਲੀਜ਼ ਕੰਟੀਨਿਊ ਕਰੋ ਜੀ ਹਾਂ ਜੀ ਬਾਦਲ ਧਾਰਮਿਕ ਆ ਜਾਂ ਕੀ ਆ ਕਿ ਉਹਨੂੰ ਤੁਸੀਂ ਸਿੱਖ ਕਹਿ ਸਕਦੇ ਹੋ ਕੀ ਕਹਿ ਸਕਦੇ ਹੋ ਮੈਂ ਤਾਂ ਕੀ ਦੱਸ ਸਕਦਾ ਜੀ ਮੈਂ ਤਾਂ ਕਹਾਉਣਾ ਕੱਲ ਨੂੰ ਕੋਈ ਮੇਰੇ ਤੇ ਸਵਾਲ ਕਰ ਦੂਗਾ ਜੀ ਮੈਂ ਕਿੱਡਾ ਮੈਂ ਕਿੱਡਾ 100% ਸਿੱਖ ਹਾਂ ਜੀ ਮੇਰੇ ਤੇ ਕੱਲ ਨੂੰ ਕੋਈ ਸਵਾਲ ਕਰ ਦੇਗਾ ਇਹ ਤੁਸੀਂ ਇਹ ਸਵਾਲ ਮੇਰੇ ਮੂੰਹ ਤੇ ਨਾ ਪਾਓ ਜਨਾਬ ਹਾਂ ਪਰ ਮੈਂ ਤੁਹਾਨੂੰ ਸਿੱਖ ਕੌਮ ਨੇ
ਫਕਰੇ ਕੌਮ ਦਾ ਅਵਾਰਡ ਦਿੱਤਾ ਹੋਇਆ, ਮੈਂ ਤਾਂ ਇਹੀ ਕਹਿ ਸਕਦਾ ਜੀ, ਮੈਨੂੰ ਇੰਨਾ ਹੀ ਪਤਾ। ਫਕਰੇ ਕੌਮ ਦਾ ਅਵਾਰਡ ਤਾਂ ਦੇਖੋ ਜੀ ਸਭ ਕੋ ਲੈ ਜਾਣਗੇ ਜਦੋਂ ਸਮਾਂ ਆਊਗਾ, ਕੋਈ ਗੱਲ ਨੀ, ਬੜੇ ਵੱਡੇ ਵੱਡੇ ਏਜਲੋ ਤੋਂ ਲਏ ਆ ਜੀ, ਪਰ ਇਹ ਤਾਂ ਬਹੁਤ ਜ਼ਿਆਦਾ ਜਾਂਦੀ ਹੈ, ਉਹ ਕਾਲੀ ਅਜਿਹਾ ਤਾਂ ਸ਼ਰਮ ਆਉਣ ਲੱਗ ਗਈ ਕਾਲੀ ਕਹਾਉਂਦਿਆਂ ਨੂੰ। ਬੜੀ ਮਿਹਰਬਾਨੀ ਸਰ, ਥੈਂਕ ਯੂ ਸੋ ਮਚ ਫੋਰ ਕਾਲਿੰਗ। ਹਾਂਜੀ ਚਾਹੀ, ਥੈਂਕ ਯੂ ਜੀ। 1888923256 ਸਾਡਾ ਨੰਬਰ ਹੈ, 1-888-923-2650 ਸਾਡਾ ਨੰਬਰ ਹੈ। ਹੁਣ ਸਮਾਂ ਹੋ ਚੁੱਕਿਆ ਬ੍ਰੇਕ ਦਾ, ਬਹੁਤ ਸਾਰੀਆਂ ਤੁਹਾਡੀਆਂ ਕਾਲਸ ਆ ਰਹੀਆਂ ਨੇ, ਪਲੀਜ਼ ਸਾਨੂੰ ਕਰਦੇ ਰਹੋ ਕਾਲ, ਅਸੀਂ ਬ੍ਰੇਕ ਤੋਂ ਬਾਅਦ ਤੁਹਾਡੀ ਜਿਹੜੀ ਕਾਲ ਹੈ ਉਹਨੂੰ ਜ਼ਰੂਰ ਔਨ ਏਅਰ ਕਰਾਂਗੇ। ਸਾਡਾ ਅੱਜ ਦਾ ਵਿਸ਼ਾ ਜਿਹੜਾ ਹੈ ਉਹ ਹੀ ਹੈ ਜੀ ਕਿ ਜਿਹੜੇ ਲੋਕਾਂ ਨੇ ਸੋਸ਼ਲ ਬਾਈਕਾਟ ਕੀਤਾ ਸੀ ਇੱਥੇ ਗਰੁੱਪਸ ਨੇ, ਕੀ ਉਹਦਾ ਕੀ ਪ੍ਰਭਾਵ ਹੈ, ਤੁਹਾਡਾ ਉਹਦੇ ਬਾਰੇ ਕੀ ਮੰਨਣਾ ਹੈ, ਕਿ ਇਸ ਵਕਤ ਪੰਜਾਬ ਦੇ ਸਿੱਖਾਂ ਦੇ ਇਸ਼ੂਜ਼ ਜਿਹੜੇ ਨੇ ਉਹ ਇੰਪੋਰਟੈਂਟ ਨੇ, ਜਾਂ ਐਜ਼ ਏ ਹੋਲ ਕਮਿਊਨਿਟੀ ਜਿਹੜੇ ਮਾਨਵਤਾ ਦੇ ਜਿਹੜੇ ਉੱਥੇ ਰਹਿਣ ਵਾਲੇ ਲੋਕਾਂ ਦੇ ਇਨਸਾਨੀਅਤ ਦੇ ਇਸ਼ੂਜ਼ ਨੇ ਉਹ ਜ਼ਿਆਦਾ ਇੰਪੋਰਟੈਂਟ ਨੇ, ਤੁਹਾਡਾ ਕੀ ਮੰਨਣਾ ਇਹਦੇ ਬਾਰੇ, ਤੁਸੀਂ ਆਪਣੇ ਵਿਚਾਰ ਸਾਨੂੰ ਕਾਲ ਕਰਕੇ ਦੇ ਸਕਦੇ ਹੋ। ਛੋਟੇ ਜਿਹੇ ਵਕਫੇ ਤੋਂ ਬਾਅਦ ਜਲਦੀ ਵਾਪਸ ਆਵਾਂਗੇ। ਵੈਲਕਮ ਬੈਕ, ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਤੇਜਵੀਰ ਸਿੰਘ, ਤੁਸੀਂ ਦੇਖ ਰਹੇ ਹੋ ਹੈਲੋ ਗਲੋਬਲ ਪੰਜਾਬ। ਤੁਹਾਡੀਆਂ ਲਗਾਤਾਰ ਕਾਲਸ ਆ ਰਹੀਆਂ ਨੇ ਇਸ ਵਿਸ਼ੇ ਦੇ ਉੱਤੇ। ਮੈਂ ਦੱਸਦਾ ਕਿ ਅੱਜ ਦਾ ਸਾਡਾ ਜਿਹੜਾ ਵਿਸ਼ਾ ਅਸੀਂ ਡਿਸਕਸ ਕਰ ਰਹੇ ਹੈਗੇ ਹਾਂ, ਜਿਹੜੀ ਪੰਜਾਬ 'ਚ ਇੱਕ ਨਵਾਂ ਰੈਵੋਲਿਊਸ਼ਨ ਹੋਣ ਦੀ ਉਮੀਦ ਲੋਕਾਂ ਨੂੰ ਬੱਝੀ ਹੈ, ਜਿਹੜੇ ਤੁਸੀਂ ਲੋਕ ਇੱਥੇ ਬਾਹਰ ਬੈਠੇ ਹੋ ਪੰਜਾਬ ਦੇ ਨੇ, ਕਿ ਸ਼ਾਇਦ ਕੋਈ ਤੀਸਰਾ ਬਦਲ ਆ ਸਕਦਾ। HS ਫੂਲਕਾ ਦੀਆਂ ਜਗ੍ਹਾ ਜਗ੍ਹਾ ਰੈਲੀਆਂ ਹੋਈਆਂ ਨੇ ਕੈਨੇਡਾ ਦੇ ਅੰਦਰ, ਔਰ ਕੁਝ ਕੁ ਲੋਕਾਂ ਨੇ ਉਹਨਾਂ ਦਾ ਵਿਰੋਧ ਵੀ ਕੀਤਾ, ਸੋਸ਼ਲ ਬਾਈਕਾਟ ਵੀ ਕੀਤਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸੋਸ਼ਲ ਬਾਈਕਾਟ ਕੀਤਾ ਗਿਆ ਸੀ। ਅਸੀਂ ਇਹੀ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹੈਗੇ ਹਾਂ ਕਿ ਇੱਕ ਆਮ ਆਦਮੀ ਪਾਰਟੀ ਜਿਹੜੀ ਹੈ, ਇਹ ਧਾਰਮਿਕ ਪਾਰਟੀ ਹੈ ਜਾਂ ਫਿਰ ਸਿਆਸੀ ਪਾਰਟੀ ਹੈ, ਕਿ ਸਿੱਖਾਂ ਦੇ ਇਸ਼ੂਜ਼ ਇਸ ਵਕਤ ਜ਼ਿਆਦਾ ਜ਼ਰੂਰੀ ਨੇ ਉੱਥੇ, ਜਾਂ ਉਹਦੇ ਨਾਲ ਨਾਲ ਜਿਹੜੇ ਪੂਰੀ ਕਮਿਊਨਿਟੀ ਦੇ ਜਿਹੜੇ ਮਾਨਵਤਾ ਦੇ ਹੋਰ ਇਨਸਾਨੀਅਤ ਦੇ ਜਿਹੜੇ ਇਸ਼ੂਜ਼ ਨੇ, ਰੋਟੀ ਕੱਪੜਾ ਮਕਾਨ ਔਰ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਹੋਰ ਜ਼ਰੂਰਤਾਂ ਨੇ ਇਸ ਵਕਤ ਲੋਕ ਜਿਨ੍ਹਾਂ ਤੋਂ ਵਾਂਝੇ ਹੋਏ ਬੈਠੇ ਆ, ਉਹ ਜ਼ਿਆਦਾ ਜ਼ਰੂਰੀ ਹੈਗੇ ਆ ਜੀ। ਦੱਸਦੇ ਹਾਂ ਕਿ ਇਹਨਾਂ ਦਾ ਮੰਨਣਾ ਇਹ ਵੀ ਹੈ ਜੀ ਕਿ ਜਿਹੜਾ ਇਹਨਾਂ ਦਾ ਆਗੂ ਹੈ ਉਹ ਪੰਜਾਬ 'ਚ ਨਿਰੰਕਾਰੀਆਂ ਦੇ ਭਵਨ 'ਚ ਗਿਆ ਹੈ ਐਜ਼ ਏ ਸਿਆਸੀ ਲੀਡਰ। ਸ਼ਾਇਦ ਲੋਕ ਤਰ੍ਹਾਂ ਤਰ੍ਹਾਂ ਦੀਆਂ ਜਿਹੜੇ ਇਹ ਭਵਨ ਨੇ ਜਾਂ ਨਿਰੰਕਾਰੀ ਹੋ ਗਏ, ਰਾਧਾ ਸੁਆਮੀ ਹੋ ਗਏ, ਜਗ੍ਹਾ ਜਗ੍ਹਾ ਜਾਂਦੇ ਤਾਂ ਹੈ, ਅਤੇ ਇਹਨਾਂ ਦਾ ਇਹ ਵੀ ਮੰਨਣਾ ਹੈ ਕਿ ਸ਼ਾਇਦ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਸਿੱਖਾਂ ਦਾ ਮੱਕੂ ਠੱਪੂਗੀ ਜੀ ਜੇ ਇਹ ਰਾਜ ਦੇ ਵਿੱਚ ਆ ਜਾਂਦੀ ਹੈ। ਤੁਹਾਡੇ ਵਿਚਾਰ ਅਸੀਂ ਅੱਜ ਔਨ ਏਅਰ ਕਰ ਰਹੇ ਹਾਂ। 1-888-923-2656 ਸਾਡਾ ਨੰਬਰ ਹੈ। ਸਭ ਤੋਂ ਪਹਿਲੀ ਕਾਲ ਦਾ ਅਸੀਂ ਗੱਲ ਕਰਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ ਔਰ ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ? ਧਾਰਮਿਕ ਪਾਰਟੀ ਨੀ ਹੈ ਜੀ, ਸਾਨੂੰ ਸਮਤੇ ਜਾਤਾਂ ਵਿੱਚ ਵੰਡ ਕੇ ਸਾਡਾ ਨੁਕਸਾਨ ਕੀਤਾ ਹੋਇਆ ਜੀ ਇਹਨਾਂ ਨੇ। ਦੂਜੀ ਗੱਲ ਇਹ ਹੈਗੀ ਹੈ ਵੀ ਇਹ ਦੇਖੋ ਕਹਿੰਦੇ ਨੇ ਇਹ ਕਾਂਗਰਸ ਅਕਾਲੀ ਵਾਲੀ ਗੱਲ ਕਰਦੇ, ਆਤਮ ਨਗਰ ਲੁਧਿਆਣੇ ਦੇ ਵਿੱਚ ਕੁਲਵੰਤ ਸਿੰਘ ਦੇ ਮਦਰ ਦੀ ਡੈਥ ਹੋ ਗਈ, ਉੱਥੇ ਬਾਦਲ ਸਾਹਿਬ ਗਏ ਜਦੋਂ ਕੋਈ ਕਾਂਗਰਸ ਦਾ 40 ਸਾਲ ਦਾ ਜਿਹੜਾ ਬੰਦਾ ਹੈ ਉਹ ਕਾਂਗਰਸ ਦਾ ਬਹੁਤ ਮੰਨਿਆ ਹੋਇਆ ਨੇਤਾ ਹੈ, ਉਹਦੀ ਮਦਰ ਦੀ ਡੈਥ ਹੋ ਗਈ ਤੇ ਬਾਦਲ ਸਾਹਿਬ ਗਏ, ਇਹ ਕੱਲ੍ਹ ਦੀ ਗੱਲ ਹੈ ਜੀ ਤਾਜ਼ੀ ਤਾਜ਼ੀ, ਤੇ ਇਹ ਵੀ ਕੋਈ ਸਿਆਸਤ ਹੈ? ਵੀ ਕੋਈ ਸਿਆਸਤ ਹੀ ਹੈ ਨਾ ਜਿਹੜਾ ਉੱਥੇ ਗਿਆ ਹੈ ਤੇ ਉੱਥੇ ਜਾ ਕੇ ਉੱਥੇ ਕਹਿੰਦਾ ਮੇਰੇ 5 ਬੰਦੇ ਮੇਰੇ ਬਹੁਤ ਨਿੱਜੀ ਦੋਸਤ ਨੇ ਜਿਹੜੇ ਮੇਰੇ ਦੁੱਖ ਸੁੱਖ ਵਿੱਚ ਹਾਜ਼ਰ ਹੁੰਦੇ, ਤੇ ਇਹ ਬੰਦਾ ਮੇਰੇ ਕਹਿੰਦਾ ਦੁੱਖ ਸੁੱਖ ਵਿੱਚ ਹਾਜ਼ਰ ਹੁੰਦਾ ਤੇ ਮੈਂ ਇਹਨੂੰ ਕਦੇ ਭੁੱਲ ਨਹੀਂ ਸਕਦਾ ਸਾਰੀ ਜ਼ਿੰਦਗੀ ਬਾਦਲ ਸਾਹਿਬ ਦੇ ਬਿਆਨ ਨੇ। ਜੀ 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 ਬੜੀ ਮਿਹਰਬਾਨੀ ਸਰ। ਹੁਣ ਇਹ ਮਤਲਬ ਇਸ ਕਰਕੇ ਇਹਨਾਂ ਦਾ ਦੋਨਾਂ ਦਾ ਗੱਠ ਇੱਕ ਮਤਲਬ ਏਕਾ ਹੋਣ ਕਰਕੇ ਅੰਦਰੂਨੀ ਕਾਂਗਰਸ ਤੇ ਅਕਾਲੀਆਂ ਦਾ ਤੇ ਇਹਨੂੰ ਕੇਜਰੀਵਾਲ ਸਾਹਿਬ ਨੂੰ ਜਾਂ ਇਹਦੀ ਪਾਰਟੀ ਨੂੰ ਡਾਊਨ ਫਾਲ ਵੱਲ ਲਿਜਾਣਾ ਚਾਹੁੰਦੇ ਨੇ ਵੀ ਕਿਸੇ ਤਰੀਕੇ ਨਾਲ ਇਹ ਨਾ ਗਿਆ ਜੇ। ਕਾਰਨ ਕੀ ਹੈ? ਮੁਕਤਸਰ ਸਾਹਿਬ ਦੇ ਵਿੱਚ ਇਹਨਾਂ ਨੇ ਕਹਿ ਦਿੱਤਾ ਵੀ ਜਿਹਨਾਂ ਬੰਦਿਆਂ ਨੇ ਗਲਤੀਆਂ ਕੀਤੀਆਂ ਹੈ, ਜਿਹਨਾਂ ਬੰਦਿਆਂ ਨੇ ਝੂਠੇ ਕੇਸ ਬਣਾਏ ਹੈ, ਜਿਹਨਾਂ ਬੰਦਿਆਂ ਨੇ ਡਰੱਗ ਦਾ ਕੀਤਾ ਹੈ ਜਾਂ ਜਿਹਨਾਂ ਬੰਦਿਆਂ ਨੇ ਕਰਪਸ਼ਨ ਕੀਤੀ ਹੈ, ਮੈਂ ਇਨਕੁਆਇਰੀਆਂ ਬਿਠਾ ਕੇ ਮੈਂ ਇਹਨੂੰ ਅੰਦਰ ਕਰਾਂਗਾ। ਉਹ ਇਸ ਗੱਲ ਤੋਂ ਡਰ ਰਹੇ ਹੈ ਵੀ ਸਾਨੂੰ ਕਿਸੇ ਨੇ ਛਡਾਉਣਾ ਨੀ ਹੈਗਾ, ਵੀ ਸਾਨੂੰ ਸਾਰੇ ਨੂੰ ਅੰਦਰ ਕਰ ਦੇਣਾ ਇਹਨਾਂ ਨੇ। ਦੂਸਰੀ ਗੱਲ ਹੈ ਵੀ ਸਾਡੀ ਜਿਹੜੀ ਪ੍ਰੋਪਰਟੀ ਉਹ ਨੈਸ਼ਨਲਾਈਜ਼ ਕਰ ਦੇਣੀ, ਜਿਵੇਂ ਟਰਾਂਸਪੋਰਟ ਹੈ ਜੀ ਜਾਂ ਹੋਰ ਹੈ, ਉਹ ਇਨਕੁਆਇਰੀ ਕਰ, ਜਿਵੇਂ ਰਿਜ਼ੋਰਟ ਇਹਨਾਂ ਕੀਤਾ ਨਾ ਪੱਲਣਪੁਰ, ਪੱਲਣਪੁਰ ਦੀ ਤੁਹਾਨੂੰ ਕਹਾਣੀ ਸੁਣਾ ਦਿੰਦਾ ਸਰ ਜੀ, ਨਵਜੋਤ ਸਿੱਧੂ ਨੇ ਜਿਹੜੀ ਗੱਲ ਕੀਤੀ ਪਾਣੀਆਂ ਦੀ ਸਰਪਲਸ ਦੀ, ਉਹ ਵੀ ਜੇ ਮੈਂ ਤੁਹਾਨੂੰ ਦੱਸ ਦਿੰਦਾ ਤੇ ਪਾਣੀ ਸਰਪਲਸ ਹੋ ਸਕਦਾ ਹੈਗਾ, ਪਰ ਉਹਦੇ ਬਾਰੇ ਤੁਸੀਂ ਹੁਣ ਕਹਿ ਦੇਣਾ ਵੀ ਮੈਨੂੰ ਫੇਰ ਇਹੋ ਟੋਕ ਦੇਣਾ, ਕਹਿ ਦੇਣਾ ਨਹੀਂ ਜੀ ਮੈਂ ਟੋਕਣਾ ਨਹੀਂ, ਅਸੀਂ ਚਾਹੁੰਦੇ ਬਾਕੀ ਲੋਕਾਂ ਨੂੰ ਵੀ ਟਾਈਮ ਮਿਲੇ। ਬੜੀ ਮਿਹਰਬਾਨੀ ਸਰ, ਥੈਂਕ ਯੂ ਸੋ ਮਚ। ਹੋ ਸਕਦਾ ਜੀ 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 ਮੁੱਦਾ ਜਾਣ ਕੇ ਠਾਲ ਲਗਾ ਦੇ ਧਾਰਮਿਕ ਜਾਂ ਸਿੱਖਾਂ ਨੂੰ ਭੜਕਾਉਣ ਵਾਸਤੇ ਤੇ ਕਰ ਰਹੇ ਨੇ, ਤੇ ਸਾਨੂੰ ਹੁਣ ਆਮ ਆਦਮੀ ਇੱਕ ਤੀਜੀ ਪਾਰਟੀ ਜ਼ਰੂਰ ਲਿਆਉਣੀ ਚਾਹੀਦੀ ਤਾਂ ਕਿ ਅਸੀਂ ਉਹਦਾ ਜਲਵਾ ਵੀ ਦੇਖ ਲਈਏ ਵੀ ਕਿਆ ਉਹ ਸਾਡੇ ਗਰੀਬਾਂ ਦਾ ਲੋਕਾਂ ਦਾ ਮਤਲਬ ਪੇਂਡੂਆਂ ਦਾ ਕੁਛ ਸੋਚ ਸਕਦੀ ਹੈ। ਲੈਟਸ ਸੀ ਹੈ ਜੀ, ਲੈਟਸ ਸੀ ਕੀ ਹੁੰਦਾ ਦੇਖਦੇ ਆ ਜੀ। ਇਧਰ ਵੱਲ ਧਿਆਨ ਦੇਣਾ ਚਾਹੀਦਾ ਜੀ, ਹੁਣ ਇਹਨਾਂ ਵੱਲ ਹੀ ਧਿਆਨ ਦੇ, ਅਸੀਂ ਇਹ ਤਾਂ ਦੋਵੇਂ ਪਰਖ ਲਈ ਜੀ ਅਸੀਂ। ਥੈਂਕ ਯੂ ਸਰ, ਥੈਂਕ ਯੂ ਜੀ, ਥੈਂਕ ਯੂ ਹਾਂਜੀ। ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਭਾਜੀ ਜੀ। ਸਤਿ ਸ਼੍ਰੀ ਅਕਾਲ ਸਰ, ਕੌਣ ਬੋਲ ਰਹੇ ਹੋ, ਕਿਹੜੀ ਜਗ੍ਹਾ ਤੋਂ ਕਾਲ ਕਰ ਰਹੇ ਹੋ?
हाँ जी, मैं जसविंदर गर्चा बोल रहा न्यूयॉर्क तो। जी सर गर्चा साहब। हाँ जी, हाँ जी, मैं कहना यही चाहूंगा भी सारे सांझे धर्म की सियासी पार्टी है आम आदमी पार्टी जी। और मैं अपील करूंगा सारे पंजाबियों नूं जिथे जिथे भी बैठे है भी वो सारे तन मन धन नाल मदद करन, इस वेले सपोर्ट करन इस पार्टी दी, ता कि असीं आउण वाले 50 सालां दे विच दुबारा फेर ना गुलामी दी दलदल च धसीए। और जिहड़ा पंजाब इन्ना पिछे पै गया ड्रग दे नशे च, 30 साल असीं पिछे पै गए, आउण वालियां जनरेशनां खतम हो गईआं साडीआं, ते जे आपां अकाली दल नूं देखदे इन्हां ने सानूं इह तोहफा दित्ता, ते जे आपां कांग्रेस नूं देखदे आ ते उहनां दे घोटाले सानूं पता ही, अमरिंदर सिंह दे पैसे कितना स्विस बैंकां च पै आ। सो सानूं इह मौका है इस वेले, जे असीं हुण वी इह मौका गवा लिआ ते फिर इह आउण वाले 50 ਬਲਵੰਤ ਬੋਲਦਾ ਬ੍ਰੈਂਪਟਨ ਅੰਟੇਰੀਓ ਤੋਂ। ਜੀ ਸਰ ਬਲਵੰਤ ਜੀ ਕੀ ਕਹਿਣਾ ਚਾਹੁੰਦੇ ਹੋ? ਮੈਂ ਕਹਿਣਾ ਚਾਹੁੰਦਾ ਪਹਿਲਾਂ ਤੁਹਾਡਾ ਪ੍ਰੋਗਰਾਮ ਬਹੁਤ ਵਧੀਆ, ਮਿਹਰਬਾਨੀ। ਤੇ ਜਿਹੜੀ ਆਪਣੀ ਆਮ ਆਦਮੀ ਪਾਰਟੀ ਹੈ ਰਾਜਨੀਤਿਕ ਪਾਰਟੀ ਹੈ, ਤੇ ਦੂਸਰੀ ਮੀਡੀਆ ਤੁਸੀਂ ਆਪਣਾ ਜਿਹੜਾ ਬਣਾਇਆ ਅੱਜ ਜਿਹੜਾ ਪ੍ਰੋਗਰਾਮ, ਤੁਹਾਡਾ ਤੁਹਾਨੂੰ ਥੋੜਾ ਜਿਹਾ ਐਪਰੀਸ਼ੀਏਟ ਕਰਨਾ ਚਾਹੀਦਾ, ਤੁਹਾਨੂੰ ਦੱਸਣਾ ਚਾਹੀਦਾ ਇੰਡੀਪੈਂਡੈਂਟਲੀ ਵੀ ਬਹੁਤ ਕਾਮਯਾਬ ਰਿਹਾ ਵੀ ਇੱਥੇ ਦਾ ਪ੍ਰੋਗਰਾਮ, ਤੁਸੀਂ ਉਹਦੀ ਗੱਲ ਤੁਸੀਂ ਜਮ੍ਹਾਂ ਨਹੀਂ ਕਰ ਰਹੇ, ਰਾਈਟ? ਤੁਸੀਂ ਕਹਿ ਰਹੇ ਉਹਨਾਂ ਨੇ ਕਿਸੇ ਨੇ ਬਾਈਕਾਟ ਕੀਤਾ, ਅਸੀਂ ਤਾਂ ਬਾਈਕਾਟ ਕੋਈ ਦੇਖਿਆ ਨਹੀਂ। ਅੱਛਾ, ਮੇਰੀ ਗੱਲ ਸੁਣੋ ਬਲਵੰਤ ਜੀ, ਹੁਣ ਕੋਈ ਬਾਹਰ ਕੋਈ ਕਰਦਾ ਰਾਈਟ, ਤੁਸੀਂ ਜਿਹੜਾ ਇਸ਼ੂ ਹੋਰ ਪਾਸੇ ਲਈ ਜਾਂਦੇ ਹੋ ਨੈਗੇਟਿਵ ਵੱਲੋਂ, ਇੰਨਾ ਸੋਹਣਾ ਹੋ ਰਿਹਾ ਵੀ ਤੁਸੀਂ ਉਹਨੂੰ ਕਹੋ ਵੀ ਕੋਈ ਬਾਈਕਾਟ ਮਾਂ ਨੇ ਕਿਹਨੇ ਕੀਤਾ? ਮੈਂ ਤੁਹਾਨੂੰ ਦੱਸਦਾ ਗੱਲ ਸਿੱਧੀ, 3-4 ਪਹਿਲਾਂ ਬਿਰਸਾ ਸਿੰਘ ਬਟੋਆ ਨੇ ਕਿਹਾ ਸੀਗਾ ਕੀ ਹਾਲ ਹੋਊਗਾ ਫੂਲਕੇ ਦਾ, ਉੱਤੇ ਉਹਨੂੰ ਘੇਰਾਂਗੇ ਰਾਈਟ, ਸਿਸਟਮ ਇੰਨਾ ਹੋ ਗਿਆ ਜਿਵੇਂ ਕਹਿੰਦੇ ਗੇਂਦ ਨੂੰ ਮਾਰਦੇ ਹੋ ਥੱਲੇ ਨੂੰ ਉੱਪਰ ਨੂੰ ਜਾਈ ਗਈ। ਅੱਛਾ, ਹੁਣ ਸਾਡੀ ਗੱਲ ਵੀ ਸੁਣ ਲਓ, ਮੈਂ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਸਾਨੂੰ ਇਹ ਕਹਿ ਰਹੇ ਹੋ ਕਿ ਸ਼ਾਇਦ ਅਸੀਂ ਜਿਹੜਾ ਇਹਦਾ ਸਹੀ ਪੱਖ ਉਹ ਪੇਸ਼ ਨਹੀਂ ਕਰ ਰਹੇ। ਮੈਂ ਤੁਹਾਨੂੰ ਯਾਦ ਕਰਾ ਦਿਆਂ ਇੱਕ ਵਾਰੀ, ਪਤਾ ਨਹੀਂ ਤੁਸੀਂ ਕਿੰਨਾ ਟੀਵੀ ਵਾਚ ਕਰਦੇ ਹੋ, ਮੈਂ ਤੁਹਾਨੂੰ ਯਾਦ ਕਰਾ ਦਿਆਂ ਇੱਕ ਵਾਰੀ ਫਿਰ। ਹਾਂ, ਮੇਰੀ ਗੱਲ ਵੀ ਸੁਣੋ ਨਾ ਜੀ, ਹੁਣ ਮੈਂ ਦੱਸਦਿਆਂ ਐਚ ਐਸ ਫੂਲਕਾ ਦੀ ਸਭ ਤੋਂ ਪਹਿਲੀ ਇੰਟਰਵਿਊ ਇਸੇ ਜਗ੍ਹਾ ਤੇ ਜਦੋਂ ਏਅਰਪੋਰਟ ਤੋਂ ਉਤਰੇ, 15 ਮਿੰਟ ਬਾਅਦ ਹੀ ਸਾਡੇ ਸਟੂਡੀਓ 'ਚ ਆਏ ਸੀ, ਉਹ ਵੀ ਦੇਖੀ ਹੈ। ਉਸ ਤੋਂ ਬਾਅਦ ਜਿਹੜੀ ਸਾਡੀ ਵੈਨਕੂਵਰ ਤੋਂ ਜਦੋਂ ਜਿਹੜੀ ਉਹਨਾਂ ਦੀ ਰੈਲੀ ਹੋਈ ਹੈ ਉਹ ਚੈਨਲ 'ਤੇ ਲਾਈਵ ਚੱਲੀ ਹੈ, ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਟੋਰਾਂਟੋ 'ਚ ਇਵੈਂਟ ਹੋਇਆ ਉਹ ਵੀ ਸਵੇਰ ਤੋਂ ਸ਼ਾਮ ਤੱਕ ਅਸੀਂ ਕਵਰ ਕਰਕੇ ਨਿਊਜ਼ ਦੇ ਵਿੱਚ ਚਲਾਇਆ। ਤੁਸੀਂ ਸਾਨੂੰ ਇਹ ਨਹੀਂ ਕਹਿ ਸਕਦੇ ਕਿ ਅਸੀਂ ਤਾਂ ਸਹੀ ਪੱਖ ਨਹੀਂ ਦੱਸ ਰਹੇ, ਅਸੀਂ ਇਸੇ ਕਰਕੇ ਉਹਨਾਂ ਦੇ ਵਲੰਟੀਅਰ ਨੂੰ ਪਹਿਲਾਂ ਅਸੀਂ ਲਾਈਨ 'ਤੇ ਲਿਆ। ਸੋ ਬੜੀ ਮਿਹਰਬਾਨੀ ਤੁਹਾਡੀ, ਤੁਸੀਂ ਕਾਲ ਕੀਤੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਥੈਂਕ ਯੂ ਸੋ ਮੱਚ। 1-888-9232-656 ਸਾਡਾ ਨੰਬਰ ਹੈ, 1-888-9236-2650, ਕਿਉਂਕਿ ਸਾਡਾ ਅਸੀਂ ਕਿਸੇ ਨੂੰ ਪ੍ਰਮੋਟ ਤਾਂ ਕਰ ਨਹੀਂ ਸਕਦੇ ਨਾ ਜੀ, ਅਸੀਂ ਨਾ ਤਾਂ ਸਾਡਾ ਕੋਈ ਕਿਸੇ ਪਾਰਟੀ ਨਾਲ ਸੰਬੰਧਿਤ ਚੈਨਲ ਹੈ, ਨਾ ਹੀ ਅਸੀਂ ਕਿਸੇ ਨੂੰ ਪ੍ਰਮੋਟ ਕਰ ਸਕਦੇ ਹਾਂ। ਸਾਡਾ ਜਿਹੜਾ ਫਰਜ਼ ਹੈ ਜੀ ਇੱਥੇ, ਜਿਹੜੀ ਇਹ ਕੁਰਸੀ 'ਤੇ ਅਸੀਂ ਬੈਠੇ ਹਾਂ ਜਾਂ ਜਿਹੜੀ ਸਕਰੀਨ ਦੇ ਅੱਗੇ ਅਸੀਂ ਬੈਠੇ ਹਾਂ, ਸਾਡਾ ਇਹ ਫਰਜ਼ ਹੈ ਕਿ ਅਸੀਂ ਦੋਨਾਂ ਪੱਖਾਂ ਦੀ ਗੱਲ ਕਰਨੀ। ਜਿਵੇਂ ਮੈਂ ਪਹਿਲਾਂ ਓਪਨਿੰਗ ਦੇ ਵਿੱਚ ਹੀ ਬੋਲ ਦਿੱਤਾ ਸੀ ਕਿ ਅਸੀਂ ਹਰਜੀਤ ਧਾਲੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਉਹਨਾਂ ਨਾਲ ਗੱਲ ਕੀਤੀ, ਅਸੀਂ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਨ੍ਹਾਂ ਵੱਲੋਂ ਇਹ ਬਾਈਕਾਟ ਕੀਤਾ ਗਿਆ ਸੀ, ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਅਤੇ ਉਹਨਾਂ ਨੇ ਇਹ ਕਿਹਾ ਸੀ ਕਿ ਨਹੀਂ ਜੀ, ਅਸੀਂ ਹੁਣ ਇਹ ਰੈਲੀਮੈਂਟ ਨਹੀਂ, ਅਸੀਂ ਆਉਣਾ ਨਹੀਂ ਚਾਹੁੰਦੇ। ਸੋ ਸਾਡਾ ਇੱਥੇ ਬਹਿ ਕੇ ਫਰਜ਼ ਇਹ ਬਣਦਾ ਕਿ ਅਸੀਂ ਦੋਨਾਂ ਤਰ੍ਹਾਂ ਦੀ ਗੱਲ ਜਿਹੜੀ ਆ ਉਹਨੂੰ ਪ੍ਰਜੈਂਟ ਤੁਹਾਡੇ ਅੱਗੇ ਕਰੀਏ। ਦਿਸ ਇਜ਼ ਵਟ ਮੀਡੀਆ ਇਜ਼, ਇਹੀ ਮੀਡੀਆ ਹੈ ਜੀ। ਮੈਨੂੰ ਲੱਗਦਾ ਕਿ ਅਸੀਂ, ਤੁਸੀਂ ਸਾਨੂੰ ਕਰੈਕਟ ਹਮੇਸ਼ਾ ਕਰ ਸਕਦੇ ਹੋ, ਅਸੀਂ ਆਪਣਾ ਫਰਜ਼ ਨਿਭਾਉਣ 'ਚ ਮੈਨੂੰ ਲੱਗਦਾ ਕਿ ਹਜੇ ਤੱਕ ਤਾਂ ਕੋਈ ਕਤਾਈ ਨਹੀਂ ਵਰਤੀ, ਬਾਕੀ ਤੁਹਾਡੇ ਅੱਗੇ ਵਿਚਾਰ ਸੁਣਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹੈਲੋ, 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 ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਸਰ, ਕੌਣ ਬੋਲ ਰਹੇ ਹੋ, ਕਿਹੜੀ ਜਗ੍ਹਾ ਤੋਂ ਕਾਲ ਕਰ ਰਹੇ ਹੋ? ਮੈਂ ਅਮਰਜੀਤ ਸਿੰਘ ਬੋਲਦਾ ਜੀ। ਜੀ, ਕਿੱਥੋਂ? ਮੈਂ ਕੈਲਗਰੀ ਤੋਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਪਲੀਜ਼। ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਆਪਣਾ ਪ੍ਰੋਗਰਾਮ ਲਾਈਵ ਚੱਲਦਾ ਜੀ। ਹਾਂਜੀ, ਤੁਸੀਂ, ਤੁਹਾਡੀ ਟੀਵੀ ਦੀ ਆਵਾਜ਼ ਜਾ ਰਹੀ ਹੈ, ਤੁਸੀਂ ਗੱਲ ਕਰੋ। ਹਾਂ ਠੀਕ ਹੈ, ਮੈਂ ਉਹੀ ਗੱਲ ਕਰਨਾ ਚਾਹੁੰਦਾ ਵੀ ਅਸੀਂ 65 ਸਾਲ ਉਹੀ ਸੁਣਦੇ ਰਹੇ ਹਾਂ ਵੀ ਉੱਤਰ ਕਾਟੋਂ ਮੈਂ ਜਿਹੜਾ ਵੀ ਕਦੀ ਉਹ ਪਾਰਟੀ ਤੇ ਕਦੀ ਉਹ ਪਾਰਟੀ, ਹੈ ਨਾ ਜੀ। ਹੁਣ ਆਪਾਂ ਉਸ ਕੰਫਿਊਜ਼ਨ 'ਚ ਨਾ ਪਈਏ ਵੀ ਇਹ ਸਿਆਸੀ ਪਾਰਟੀ ਹੈ ਕਿ ਧਾਰਮਿਕ ਪਾਰਟੀ। ਇੱਕ ਵਾਰੀ ਇਹਨੂੰ 5 ਸਾਲ ਤਾਂ ਦੇਈਏ ਜੀ। ਜੀ ਜੀ ਬਿਲਕੁਲ। ਹਾਂ ਜੀ, ਕਿਉਂ ਮੈਂ 2008 'ਚ ਆਇਆ ਕੈਨੇਡਾ, ਪਰ ਬਸ ਮੈਂ 2-3 ਵਾਰੀ ਜਾ ਕੇ ਆਇਆ, ਉੱਥੇ ਦੇ ਹਾਲਾਤ ਵੱਧ ਤੋਂ ਬਦਤਰ ਹੋਈ ਜਾਂਦੇ ਆ ਜੀ।
ਉੱਥੇ ਜਥੇਦਾਰਾਂ ਨੂੰ ਸਭ ਕੁਛ ਜਿੱਦਾਂ ਜਥੇਦਾਰ ਹੀ ਚਾਹੁੰਦੇ ਆ ਜੋ ਉਹ ਹੀ ਕਰਨਾ ਉਹ ਜਿੱਦਾਂ ਪਿੰਡਾਂ ਲੈਵਲ ਤੇ ਵੀ ਬਣਾਤੇ ਜਥੇਦਾਰੇ ਨੂੰ ਪਰ ਜੇ ਆਪਾਂ ਨੂੰ ਕੋਈ ਚੇਂਜ ਮਿਲਦੀ ਉਹ ਲੈਣੀ ਚਾਹੀਦੀ ਹੈ ਆਫਟਰ ਦੈਟ ਪੰਜ ਸਾਲ ਹੈ ਨਹੀਂ ਤਾਂ ਉਸ ਤੋਂ ਬਾਅਦ ਹੀ ਨਾ ਚੇਂਜ ਕਰ ਦਿਓ ਕਿਹੜੀ ਗੱਲ ਹੈ ਜੀ ਬੜੀ ਮਿਹਰਬਾਨੀ ਸਰ ਥੈਂਕ ਯੂ ਸੋ ਮਚ ਤੁਸੀਂ ਕਾਲ ਕੀਤਾ ਧੰਨਵਾਦ ਬਹੁਤ ਜੀ ਮੈਂ ਦੱਸਦਿਆਂ ਕਿ ਜਿਹੜੀ ਜਿਹੜਾ ਸਾਡਾ ਅੱਜ ਦਾ ਵਿਸ਼ਾ ਹੈ ਮੈਨੂੰ ਲੱਗਦਾ ਕਿ ਸ਼ਾਇਦ ਲੋਕ ਜਿਨ੍ਹਾਂ ਨੇ ਲੇਟ ਟਿਊਨ ਕੀਤਾ ਉਹਨਾਂ ਨੂੰ ਸ਼ਾਇਦ ਉਸ ਤੋਂ ਸ਼ਾਇਦ ਨਹੀਂ ਵਾਕਫ ਸਾਡਾ ਵਿਸ਼ਾ ਇਹ ਹੈ ਕਿ ਜਿਹੜੀ ਐਚ ਐਸ ਫੂਲਕਾ ਦੀ ਸਾਰੀ ਜਗ੍ਹਾ ਜਗ੍ਹਾ ਕੈਨੇਡਾ ਦੇ ਵੱਖ ਵੱਖ ਸ਼ਹਿਰਾਂ 'ਚ ਉਹਨਾਂ ਰੈਲੀਆਂ ਕੀਤੀਆਂ ਸਭ ਤੋਂ ਵੱਧ ਇਕੱਠ ਟੋਰੋਂਟੋ ਦੇ ਵਿੱਚ ਹੋਇਆ ਔਰ ਟੋਰੋਂਟੋ ਦੇ ਵਿੱਚ ਦੱਸ ਦਈਏ ਕਿ ਇੱਕ ਸੋਸ਼ਲ ਬਾਈਕਾਟ ਵੀ ਕੀਤਾ ਗਿਆ ਸੀ ਇੱਕ ਸਿਆਸੀ ਗਰੁੱਪ ਵੱਲੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਉਹ ਕਿੰਨਾ ਕਾਮਯਾਬ ਹੋਇਆ ਉਹਦੇ ਸੋਸ਼ਲ ਬਾਈਕਾਟ ਦੇ ਬਾਵਜੂਦ ਵੀ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚੇ ਪਰ ਕੁਝ ਕੁ ਲੋਕਾਂ ਦਾ ਵੈਨਕੂਵਰ ਦੇ ਵਿੱਚ ਇਹ ਮੰਨਣਾ ਸੀ ਕਿ ਉਹਨਾਂ ਨੇ ਇੱਕ ਮੰਗ ਪੱਤਰ ਤਿਆਰ ਕੀਤਾ ਸੀ ਐਚ ਐਸ ਫੂਲਕਾ ਨੂੰ ਦੇਣਾ ਚਾਹੁੰਦੇ ਸਨ ਜਿਹੜਾ ਕਿ ਉਹਨਾਂ ਨਹੀਂ ਲਿਆ ਔਰ ਫਿਰ ਅਖਬਾਰਾਂ ਨੇ ਖਬਰ ਕੈਰੀ ਕੀਤੀ ਇੰਗਲਿਸ਼ ਟ੍ਰਿਬਿਊਨ ਨੇ ਵੀ ਔਰ ਕੁਝ ਇੱਕ ਹੋਰ ਇੰਡੀਆ ਦੀਆਂ ਅਖਬਾਰਾਂ ਨੇ ਕੁਝ ਇੱਥੋਂ ਦੀਆਂ ਅਖਬਾਰਾਂ ਨੇ ਕਿ ਕੁਝ ਕ੍ਰੈਡੀਕਲ ਸਿੱਖਸ ਜਿਹੜੇ ਕੱਟੜਵਾਦੀ ਸਿੱਖਾਂ ਦੇ ਗਰੁੱਪ ਉਹ ਕੁਝ ਆਪਣੀਆਂ ਜਿਹੜੀਆਂ ਚੀਜ਼ਾਂ ਨੇ ਆਪਣੀ ਡਿਮਾਂਡਸ ਉਹਨਾਂ ਨੂੰ ਦੇਣਾ ਚਾਹੁੰਦੇ ਨੇ ਜਿਹੜੀ ਕਿ ਫੂਲਕਾ ਸਾਹਿਬ ਨੇ ਲੈਣ ਤੋਂ ਇਨਕਾਰ ਕਰਤਾ ਇਹਨਾਂ ਗਰੁੱਪਸ ਨੂੰ ਇਸ ਗੱਲ ਦੇ ਉੱਤੇ ਵੀ ਇਤਰਾਜ਼ ਹੈ ਕਿ ਫੂਲਕਾ ਸਾਹਿਬ ਨੇ ਕਿਹਾ ਕਿ ਮੈਂ ਪ੍ਰਾਊਡ ਇੰਡੀਅਨ ਮੈਂ ਇੱਕ ਮੈਨੂੰ ਮਾਣ ਹੈ ਕਿ ਮੈਂ ਭਾਰਤੀ ਹਾਂ ਇਹ ਵੀ ਇਸ ਗੱਲ 'ਤੇ ਵੀ ਸ਼ਾਇਦ ਉਹਨਾਂ ਨੂੰ ਇਹ ਚੰਗਾ ਨਹੀਂ ਲੱਗਿਆ ਹਾਲਾਂਕਿ ਆਪਾਂ ਨੂੰ ਪਤਾ ਹੈ ਕਿ 1984 ਦੇ ਜਿਹੜੇ ਕੇਸਿਸ ਨੇ ਸਿੱਖ ਨਸਲਕੁਸ਼ੀ ਪੀੜਤ ਪਰਿਵਾਰਾਂ ਦੇ ਉਹਨਾਂ ਨੇ ਬੇਧੜਕ ਬਿਨਾਂ ਕਿਸੇ ਲਾਲਚ ਤੋਂ ਹੁਣ ਤੱਕ ਲੜੇ ਨੇ ਇਸ ਗੱਲ ਨੂੰ ਪਿੱਛੇ ਛੱਡਦੇ ਹੋਏ ਫਿਰ ਵੀ ਸੋਸ਼ਲ ਬਾਈਕਾਟ ਕੀਤਾ ਤੁਸੀਂ ਇਸ ਬਾਈਕਾਟ ਨਾਲ ਕਿੰਨਾ ਕੁ ਸਹਿਮਤ ਹੋ ਮੈਂ ਤਾਂ ਇਹ ਤੁਹਾਨੂੰ ਪੁੱਛ ਰਿਹਾ ਕਿ ਜਿਹੜੇ ਇਸ ਵਕਤ ਪੰਜਾਬ ਦੇ ਸਿੱਖਾਂ ਦੇ ਮਸਲੇ ਜ਼ਿਆਦਾ ਜ਼ਰੂਰੀ ਨਹੀਂ ਜਾਂ ਫਿਰ ਜਿਹੜੀ ਸਮੁੱਚੀ ਮਾਨਵਤਾ ਦੇ ਕਮਿਊਨਿਟੀ ਦੇ ਜਿਹੜੇ ਹੋਰ ਮਸਲੇ ਨੇ ਜਿਹ 'ਚ ਨਸ਼ਾ ਹੈ ਬੇਰੁਜ਼ਗਾਰੀ ਹੈ ਕਿਸਾਨਾਂ ਦੀਆਂ ਖੁਦਕੁਸ਼ੀਆਂ ਨੇ ਰੋਟੀ ਕੱਪੜਾ ਮਕਾਨ ਬਹੁਤ ਸਾਰੀਆਂ ਜਿਹੜੀਆਂ ਨਿੱਜੀ ਜ਼ਰੂਰਤਾਂ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਹੁੰਦੀਆਂ ਨੇ ਉਹਨਾਂ ਦੇ ਮਸਲੇ ਵੀ ਨੇ ਕਿ ਉਹ ਇੰਪੋਰਟੈਂਟ ਨੇ ਸੋ ਇਸ ਵਕਤ ਸਿੱਖਾਂ ਦੀ ਜਿਹੜੀ ਕਿਉਂਕਿ ਕੋਈ ਧਾਰਮਿਕ ਜਮਾਤ ਤਾਂ ਹੈ ਨਹੀਂ ਆਮ ਆਦਮੀ ਪਾਰਟੀ ਇਸ ਕਰਕੇ ਸਿਆਸੀ ਪਾਰਟੀ ਹੈ ਇਹਨੂੰ ਸਾਰੇ ਗਰੁੱਪਸ ਨਾਲ ਬੁਲਾ ਕੇ ਚੱਲਣ ਦੀ ਲੋੜ ਹੈ ਇਹਦੇ ਬਾਰੇ ਤੁਹਾਡੇ ਵਿਚਾਰ ਲਿਆ ਜਾ ਰਿਹਾ ਹੈਲੋ ਸਤਿ ਸ਼੍ਰੀ ਅਕਾਲ ਜੀ ਹੈਲੋ ਹੈਲੋ ਜੀ ਜੀ ਸਤਿ ਸ਼੍ਰੀ ਅਕਾਲ ਕੌਣ ਬੋਲ ਰਹੇ ਹੋ ਕਿੱਥੋਂ ਬੋਲ ਰਹੇ ਹੋ ਜੀ ਮੈਂ ਗੁਲਿੰਦਰ ਗਿੱਲ ਬੋਲ ਰਿਹਾ ਸੈਕਰਾਮੈਂਟੋ ਕੈਲੀਫੋਰਨੀਆ ਤੋਂ ਬੋਲ ਜੀ ਸਰ ਕੀ ਕਹਿਣਾ ਚਾਹੁੰਦੇ ਹੋ ਕਹਿ ਇਹੀ ਕਹਿੰਦਾ ਜੀ ਆਪਣੇ ਜੋ ਵੀ ਮਾਨਦਲ ਵਾਲੇ ਬਾਈਕਾਟ ਕਰ ਰਹੇ ਇਹਨਾਂ ਦਾ ਇੱਥੇ ਜੋ ਵੀ ਜਾਂ ਇਹਨਾਂ ਦੇ ਪ੍ਰੋਗਰਾਮ ਵਿੱਚ ਵਿਘਨ ਪਾਉਣ ਦੀ ਟਰਾਈ ਕਰਦੇ ਆ ਹਾਂਜੀ ਇਹ ਕਿਉਂਕਿ ਹਲੇ ਧਾਰਮਿਕ ਪਾਰਟੀ ਨਹੀਂ ਹੈਗੀ ਇਹ ਤਾਂ ਸਿਰਫ ਆਪਣੀ ਰਾਜਸੀ ਪਾਰਟੀ ਹੈ ਇਹਨਾਂ ਨੂੰ ਆਪਣਾ ਕੰਮ ਕਰਨ ਦੇਣਾ ਚਾਹੀਦਾ ਇਹਨਾਂ ਨੂੰ ਤੇ ਜਿਹੜੇ ਮਾਨਦਾਰ ਵਾਲੇ ਇਹਦਾ ਅਸੀਂ ਕੈਲੀਫੋਰਨੀਆ ਵਿੱਚ ਰਹਿੰਦੇ ਹਾਂ ਇੱਥੇ ਇਹ ਬੜੇ ਜਾ ਕੇ ਮੁਜ਼ਾਹਰੇ ਕਰਦੇ ਆ ਅੰਬੈਸੀ ਦੇ ਮੂਹਰੇ ਜੋ ਵੀ ਹੈ ਦਿਸ ਐਂਡ ਦੈਟ ਪਰ ਜਿਹੜੇ ਮਾਨਦਾਰ ਇਹਨਾਂ ਸਾਰਿਆਂ ਕੋਲ ਦਸ ਦਸ ਸਾਲ ਦੇ ਵੀਜ਼ੇ ਆਮ ਲੋਕਾਂ ਨੂੰ ਵੀਜ਼ਾ ਨਹੀਂ ਲੱਗਦਾ ਹੁਣ ਇਹ ਨਹੀਂ ਸਮਝ ਲੱਗਦੀ ਗੌਰਮੈਂਟ ਦੇ ਬੰਦੇ ਆ ਜਾਂ ਸਿੱਖਾਂ ਦੇ ਬੰਦੇ ਨੇ ਕਿਹੜੇ ਬੰਦੇ ਆ ਜੀ ਬੜੀ ਮਿਹਰਬਾਨੀ ਸਰ ਥੈਂਕ ਯੂ ਸੋ ਮਚ ਫੋਰ ਕਾਲਿੰਗ ਜੀ ਸਤਿ ਸ਼੍ਰੀ ਅਕਾਲ ਕੌਣ ਬੋਲ ਰਹੇ ਹੋ ਔਰ ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਸਰ ਸਤਿ ਸ਼੍ਰੀ ਅਕਾਲ ਤੇਜਵੀ ਜੀ ਮੈਂ ਬਰਿੰਦਰ ਆਲੂਵਾਲੀਆ ਕੈਲੀਫੋਰਨੀਆ ਤੋਂ ਬੋਲ ਰਿਹਾ ਆਲੂਵਾਲ ਸਾਹਿਬ ਹਾਊ ਆਰ ਯੂ ਵੈਰੀ ਗੁੱਡ ਸਰ ਥੈਂਕ ਯੂ ਜੀ ਦੇਖੋ ਜੀ ਮੈਂ ਪਹਿਲੇ ਇਹ ਦੱਸਦਿਆਂ ਕਿ ਮੈਂ ਆਮ ਆਦਮੀ ਪਾਰਟੀ ਦਾ ਵਾਲੰਟੀਅਰ ਹਾਂ ਹੁਣ ਮੈਂ ਆਪਣੀ ਗੱਲ ਕਰਾਂਗਾ ਜ਼ਰੂਰ ਆਮ ਆਦਮੀ ਪਾਰਟੀ ਜਿਹੜੀ ਹੈ ਇਹ ਸਿਆਸੀ ਪਾਰਟੀ ਹੈ ਇਹ ਕੋਈ ਧਾਰਮਿਕ ਪਾਰਟੀ ਨਹੀਂ ਹੈ ਦੂਜੀ ਗੱਲ ਪੰਜਾਬ ਵਾਸਤੇ ਜੀ ਇਹ ਸਹੀ ਰਹੇਗੀ ਕਿਉਂਕਿ ਇਹ ਇਸ਼ੂਸ ਤੇ ਗੱਲ ਕਰਦੇ ਨੇ ਇਹ ਡਿਵੈਲਪਮੈਂਟ ਤੇ ਗੱਲ ਕਰਦੇ ਨੇ ਜਿਹੜੀ ਕਿ ਜਿਹੜੇ ਪੰਜਾਬ ਦੇ ਹਿੰਦੂ ਭਰਾ ਨੇ ਔਰ ਸਰਦਾਰ ਨੇ ਉਹਨਾਂ ਲਈ ਦੋਨਾਂ ਲਈ ਮੁਫੀਦ ਰਹੇਗਾ ਜੀ ਯਾਦ ਰੱਖੋ ਕਿ ਪੰਜਾਬ ਦੇ ਪਹਿਲੇ ਚੀਫ ਮਿਨਿਸਟਰ ਭਾਰਗਵ ਸਾਹਿਬ ਸਨ ਜੋ ਕਿ ਚੰਗੇ ਸਾਬਿਤ ਹੋਏ ਸਨ ਹੁਣ ਇਹ ਜਿਹੜੀ ਫੰਡਾਮੈਂਟਲ ਗਰੁੱਪ ਹੈ ਅਗਰ ਉਹ ਫੂਲਕਾ ਸਾਹਿਬ ਨੂੰ ਬਾਈਕਆਊਟ ਕਰਦੇ ਹੈ ਤੇ ਸੁਭਾਵਿਕ ਹੈ ਕਿਉਂਕਿ ਉਹਨਾਂ ਦੀ ਸੋਚ ਨਾਲ ਸਾਡੀ ਸੋਚ ਦਾ ਤਾਲਮੇਲ ਨਹੀਂ ਪੈਂਦਾ ਪਹਿਲੀ ਗੱਲ ਦੂਜੀ ਚੀਜ਼ ਕਿ ਕਾਂਗਰਸ ਔਰ ਅਕਾਲੀ ਪਾਰਟੀ ਜਿਹੜੀ ਹੈ ਔਰ ਐਨ ਬੀਜੇਪੀ ਕੰਬਾਈਨ ਇਹ ਇਸ ਵੇਲੇ ਪੰਜਾਬ 'ਚ ਬਿਲਕੁਲ ਫੇਲੀਅਰ ਹੈ ਔਰ ਬਰਗਲਾ ਗਏ ਨੇ ਅਗਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਪੋਰਟ ਮਿਲ ਰਹੀ ਹੈ ਤੇ ਇਸ ਕਰਕੇ ਨਹੀਂ ਕਿ ਸਾਡੇ ਕੋਲ ਟਰੈਕ ਅੱਛਾ ਹੈਗਾ ਕੰਮ ਕਰਨ ਦਾ ਬਲਕਿ ਇਸ ਕਰਕੇ ਕਿ ਉਹ ਇਹਨਾਂ ਦੀ ਨਾ ਗੁਜ਼ਾਰੀਆਂ ਤੋਂ ਇੰਨੇ ਮਾਯੂਸ ਹੋ ਗਏ ਨੇ ਕਿ ਉਹ ਹੁਣ ਇੱਕ ਥਰਡ ਅਲਟਰਨੇਟਿਵ ਲੱਭ ਰਹੇ ਨੇ ਔਰ ਉਹ ਇਹਨਾਂ ਜਿਹੜੇ ਫੰਡਾਮੈਂਟਲਿਸਟ ਹੈਗੇ ਨੇ ਜੀ ਬੀਜੇਪੀ ਅਕਾਲੀ ਦਲ ਔਰ ਕਾਂਗਰਸ
ਇਹਨਾਂ ਤੋਂ ਦੁਖਰਾ ਗਿਆ। ਕਾਂਗਰਸ ਤਾਂ ਬਿਲਕੁਲ ਹੀ ਇਰਰੈਲੀਵੈਂਟ ਹੋ ਗਈ ਹੈ ਹੁਣ ਪੰਜਾਬ ਦੇ ਵਿੱਚ, ਕਿ ਨੈਸ਼ਨਲੀ ਵੀ ਇਰਰੈਲੀਵੈਂਟ ਹੋ ਗਈ ਹੈ, ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਮੈਂ ਸਮਝਦਾ ਕਿ ਅਗਰ ਉਹ ਬਾਈਕਾਟ ਕੀਤਾ ਤੇ ਸ਼ਾਇਦ ਉਹ ਸਾਡੀ ਸਮਝ ਦੇ ਨਾਲ ਇਨਫਲੂਐਂਸਡ ਹੋ ਜਾਂਦੇ, ਸ਼ਾਇਦ ਉਹ ਆਪਣੀ ਪਾਰਟੀ ਤੋਂ ਵੀ ਮੁੱਖ ਮੋੜ ਲੈਂਦੇ। ਜੀ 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 ਸਰ, ਧੰਨਵਾਦ ਜੀ, ਬੜੀ ਮਿਹਰਬਾਨੀ ਸਰ। ਲਾਸਟ ਕਾਲ ਆਫ ਦਾ ਸ਼ੋਅ, ਅਸੀਂ ਆਖਰੀ ਕਾਲ ਲੈ ਕੇ ਪ੍ਰੋਗਰਾਮ ਨੂੰ ਸਮਅਪ ਕਰਨਾ, ਪ੍ਰੋਗਰਾਮ ਦੀ ਅਸੀਂ ਸਮਾਪਤੀ ਕਰਨੀ। ਮੈਂ ਦੱਸਦਾ ਕਿ ਜਿਸ ਤਰ੍ਹਾਂ ਆਲੂਵਾਲੀਆ ਸਾਹਿਬ ਨੇ ਹੁਣੇ ਕਿਹਾ ਕਿ ਜਿਹੜੇ ਛੋਟੇ ਛੋਟੇ ਗਰੁੱਪਸ ਨੇ ਨਾ ਜੀ ਪੰਜਾਬ 'ਚ, ਜਿਵੇਂ ਅੰਮ੍ਰਿਤਸਰ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਾਂ ਫਿਰ ਅਕਾਲੀ ਦਲ 1920, ਜਾਂ ਫਿਰ ਕੁਝ ਹੋਰ ਛੋਟੀਆਂ ਪਾਰਟੀਆਂ ਜਿਵੇਂ ਖੱਬੇ ਪੱਖੀ ਪਾਰਟੀਆਂ ਹੋ ਗਈਆਂ, ਕੁਝ ਛੋਟੇ ਛੋਟੇ ਹੋਰ ਗਰੁੱਪ, ਜੇ ਇਹ ਸਾਰੇ ਚਾਹੁੰਦੇ ਨੇ ਕਿ ਜਿਹੜੀ ਟ੍ਰੈਡੀਸ਼ਨਲ ਰਾਜਨੀਤੀ ਹੈ ਜਾਂ ਜਿਹੜੀਆਂ ਟ੍ਰੈਡੀਸ਼ਨਲ ਦੋ ਪਾਰਟੀਆਂ ਨੇ, ਅਸੀਂ ਉਹਨਾਂ ਦੇ ਚੁੰਗਲ 'ਚੋਂ ਪੰਜਾਬ ਨੂੰ ਆਜ਼ਾਦ ਕਰਾਉਣਾ, ਤਾਂ ਫਿਰ ਉਹਨਾਂ ਵਾਸਤੇ ਤਾਂ ਮੈਨੂੰ ਲੱਗਦਾ ਕਿ ਸ਼ਾਇਦ ਇਕੱਠੇ ਹੋ ਕੇ ਇੱਕ ਚੰਗਾ ਪਲੇਟਫਾਰਮ ਹੈ, ਇਹ ਸਾਰੇ ਇਹਨੂੰ ਇਕੱਠੀ ਇੱਕ ਸੋਚ ਕਰ ਲੈਣੀ ਚਾਹੀਦੀ। ਲਾਸਟ ਕਾਲ ਆਫ ਦਾ ਸ਼ੋਅ, ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ ਔਰ ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ? ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਤਰਲੋਚਨ ਸਿੰਘ ਨਿਊ ਜਰਸੀ ਤੋਂ ਬੋਲ ਰਿਹਾ ਜੀ। ਸਰ, ਕੀ ਕਹਿਣਾ ਚਾਹੁੰਦੇ ਹੋ? ਮੈਂ ਜੀ ਆਪਣੇ ਆਪਣੇ ਵਾਸਤੇ ਕਹਿਣਾ ਚਾਹੁੰਦਾ, ਅਕਸਰ ਮੈਂ ਦਿੱਲੀ ਖੂਨ ਕਰਦਾ ਹੀ ਰਹਿੰਦਾ, ਤਕਰੀਬਨ ਇਹਨੇ ਦਿੱਲੀ 'ਚ ਆਮ ਰਿਸ਼ਵਤ ਸਾਰੇ ਮਹਿਕਮੇ 'ਚ ਹਟਾ ਦਿੱਤੀ ਆ। ਅੱਛਾ, ਇੱਥੋਂ ਤੱਕ ਜਿਹੜੇ ਰਿਸ਼ਵਤ ਲੈਂਦੇ ਸੀ, ਉਹ ਰਿਸ਼ਵਤ ਦੇਣ ਵਾਲਿਆਂ ਦੀ ਕੰਪਲੇਂਟ ਕਰਦਾ ਜੀ, ਸਾਨੂੰ ਰਿਸ਼ਵਤ ਦੇ ਰਿਹਾ। ਅੱਛਾ, ਉਹਦੇ ਵਿੱਚ ਇਹੋ ਜਿਹਾ ਕੋਈ ਕੰਪਲੇਂਟ ਮਿਲੀ ਆ? ਜੀ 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 ਜੀ, ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਵੋਟ ਜੀ। ਬੜੀ ਮਿਹਰਬਾਨੀ ਸਰ, ਥੈਂਕ ਯੂ ਸੋ ਮੱਚ ਫੋਰ ਕਾਲਿੰਗ। ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ। ਮੈਂ ਦੱਸਦਾ ਇੱਕ ਵਾਰੀ ਫਿਰ, ਜਿਹੜਾ ਅਸੀਂ ਵਿਸ਼ਾ ਡਿਸਕਸ ਕੀਤਾ ਹੈ ਇਹ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਨੂੰ ਪ੍ਰਵਾਸੀ ਭਾਰਤੀਆਂ ਨੇ ਬੜਾ ਪਿਆਰ ਦਿੱਤਾ, ਸਪੈਸ਼ਲੀ ਜਿਹੜੇ ਕੈਨੇਡਾ ਦੇ NRIs ਨੇ, ਉਹਨਾਂ ਨੇ ਬਹੁਤ ਪਿਆਰ ਦਿੱਤਾ। ਲੈਟਸ ਸੀ ਕਿ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਉਣੀਆਂ, ਉੱਥੇ ਬਣਦਾ ਕੀ ਹੈ ਅਤੇ ਪੰਜਾਬ ਦੇ ਲੋਕ ਹੀ ਡਿਸਾਈਡ ਕਰਨਗੇ। ਪਰ ਇੱਕ ਸਾਲ ਵਾਸਤੇ ਹੁਣ ਐਕਸਾਈਟਮੈਂਟ ਜਿਹੜੀ ਉਹ ਕਾਫੀ ਬਣੀ ਹੋਈ ਹੈ। ਜਿਵੇਂ ਮੈਂ ਦੱਸਿਆ ਕਿ ਕੁਝ ਗਰੁੱਪਸ ਜਿਹੜੇ ਨੇ ਸਾਡੇ ਭੈਣ ਭਰਾ ਉਹਨੇ, ਉਹ ਸਿੱਖਾਂ ਦੇ ਕੁਝ ਗਰੁੱਪਸ ਨੇ ਜਿਹੜੇ ਆਪਣੀਆਂ ਕੁਝ ਚੀਜ਼ਾਂ ਇਹਨਾਂ ਅੱਗੇ ਰੱਖਣਾ ਚਾਹੁੰਦੇ ਸਨ, ਉਹ ਸ਼ਾਇਦ ਉਹ ਗੱਲ ਨਹੀਂ ਸਿਰੇ ਚੜ ਸਕੀ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਹਦਾ ਬਾਈਕਾਟ ਵੀ ਕੀਤਾ ਗਿਆ, ਸੋਸ਼ਲ ਬਾਈਕਾਟ ਇਹਨਾਂ ਉਹਨਾਂ ਜਿਹੜੀਆਂ ਪਬਲਿਕ ਜਿਹੜੀ ਇਕੱਠ ਹੋਏ ਸਨ ਜੀ ਆਮ ਆਦਮੀ ਪਾਰਟੀ ਦੇ। ਪਰ ਉਸ ਦੇ ਬਾਵਜੂਦ ਵੀ ਕਾਫੀ ਇਹਨਾਂ ਨੂੰ ਭਰਵਾਂ ਹੁੰਗਾਰਾ ਮਿਲਿਆ, ਕਾਫੀ ਜ਼ਿਆਦਾ ਗਿਣਤੀ ਦੇ ਵਿੱਚ ਲੋਕ ਇਹਨਾਂ ਦੀਆਂ ਰੈਲੀਆਂ ਦੇ ਵਿੱਚ ਸ਼ਾਮਿਲ ਹੋਏ ਨੇ। ਕੱਲ੍ਹ ਦੇ ਅਸੀਂ ਪ੍ਰੋਗਰਾਮ 'ਚ ਫਿਰ ਕਿਸੇ ਹੋਰ ਖਾਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਠੀਕ, ਕੱਲ੍ਹ 8:30 ਵਜੇ ET ਔਰ 5:30 ਵਜੇ PT ਪੈਸਿਫਿਕ ਟਾਈਮ ਦੇ ਉੱਤੇ ਤੁਹਾਡੇ ਨਾਲ ਸਾਡੀ ਮੁਲਾਕਾਤ ਹੋਏਗੀ। ਹੁਣ ਪ੍ਰੋਗਰਾਮ ਦੀ ਇੱਥੇ ਖਤਮ ਕਰਨ ਦੀ ਆਗਿਆ ਦਿਓ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।